अकाल साहब जी की। मैं कोई उपदेश नहीं देना क्योंकि बोल मेरा टूटता है, इस करके थोड़ी जी सांझ थोड़े नाल पौनी है। एक गल मैं तुहानू स्पष्ट कर दिना, इथे बीबिया ने गीत गाया सी, कहने असी बगाने देश चाहे साडे बंदे उथे रहिंदे ने, उथे बहाना ला के ना कोई जाए। मैं बड़ा मूव होया इस ते, जिहड़े परदेसां च रहिंदे ने उह मैनूं बहुत प्यार करदे आ, छोटे छोटे बच्चे ज्यादा ही करते ने, जिवें बेवसाई लगी हुंदी है वी आ चीज ना साडे कितों हथ विचों निकल जावे, इस तरह प्यार करते ने। इत्थे जद मैं आया, ऐतवार सी दूसरे जां तीसरे दिन, उह मैं गीत सुनिया, तुसीं वी हुण सुनिया है भी, देखो छड़ ना जायो वही ला के बहाना बहाना। मैं सचमुच लाया सी, मेरा शरीर इना बीमार नहीं सीगा, लेकिन जान का कोई प्रबंध नहीं सी बनता। मैनू कहना पिया भी मैं उथे इलाज करवाना, थान बार ना लाता, यही कहना रहा भी मैं इलाज करवाना है। इधरों बीजी थोड़े बहुत ज्यादा लिखते रहे, प्यार दे रस्सा कशी है, जो संगत का प्यार है, क्योंकि इतने आम ही कहते ने भी बाबा जी ने प्यार बंडिया, प्यार सिखाया। अज बीबी ने भी सुनाया सी ज्ञान की बात ते प्यार की बात। ज्ञान विच जे प्यार रल जावे तो वाहिगुरु ए प्राप्त हो जाता है, भी जिवें आ दरख्त दे उत्ते कोई फल लग्या होया, उडारी मारी जा के फल ते पहुंच गए। जे ज्ञान विच अकल रल जावे चाहे हजार जन्म कोशिश करी जाओ, परमेश्वर का मिलाप नहीं कदे भी होंगे। ये भेत वाली गल है, समझने वाली बात है। मेरे को आए सी, मैं बीबी तुसी मेरे नाल गल करो, ज्ञान बड़ी उत्तम चीज है पर उहदे फंग नहीं हैगे। उडारी मारन उहदे फंग होंदे ने प्यार प्रेम, प्रेम जिहड़ा लंबी कालड़ा तो बाद वाहिगुरू बख्शिश करता, उहदी निशानी होंदी है, खिच पई रहिंदी हर वक्त, खिच खिचदा है सीने, खिच जिहना ने खाधी कर आराम ना बहिंदे। जे खिच साधना सहित महापुरशां दी गाइडेंस च भगती दा कोई भी अंग लै लो, इको अंग लै लो, नौ तरह दी भगती दी लोड़ नहीं है। जे हैगी फिर तो मल मल हो जांदा है। गुरु अंगद साहब महाराज संगत नूं दसदे ने भी सिमरन भगती बहुत वड्डी चीज है, जे सिमरन नहीं हुंदा तां कीर्तन भगती करो, सरवण भगती करो। एक भगती जिहदे पल्ले विच आ गई उहदा पार उतार हो जाएगा। इस वचन इतिहास च आउंदे ने, हर गल नूं तां असीं रिजैक्ट नहीं कर सकते, कोई जद प्रैक्टिस विच आउंदी है चीज
फिर पता लगता भी हाँ ये गल ठीक है। ये नौ तरह की भगती ओनू फल पैंदा, ओनू प्रेमा भगती कहने ने, प्यार का फल पैंदा। इथे तक असीं जाणदे आ, सारे ही समझते हैं भी प्रेम साच कहो सुन लियो सुबह जिन प्रेम की उथे नीच प्रभ पायो। प्रेम दे तीन हिस्से ने, एक तो है खिच खिच पौनी, खिच पैंदे ही तुरी जाना तुरी जाना, खिचदा ही रहना परमेश्वर नूं। दूसरा सुप इस तो सुपर है, उस भगती च ज्ञान हुंदा है कि हे परमेश्वर जी ये तां तू है लेकिन माया फिर भी रह जाती है, ओनू परा भगती कहते ने। तीसरी जो सुप्रीम भगती होंदी है प्यार की आखिरी हद, वो होंदी है परा भगती। परा भगती च अपनी होंद मिटा देनी, मसाला उठिया ने भाई वीर सिंह ने लिखिया, हीर नूं ज्यादा हाथों ज्यादा प्यार हो गया रांझे नाल, उन्हें ऐलान कर दिता मैं मैनू अज तो हीर ना कहो। फिर कही है कि कहनी मैनू रांझा कहो, कहने ये किवें हो गया, कहन लगी मैं रांझा रांझा कहंदी आपे रांझा होई। बड़ी एक लाइन है एदे विच, बहुत गहरा सिद्धांत है। वाहगुरु वाहगुरु कहना जे वाहगुरु बन गया ऐलान कर दिता भी मैनू ब्रह्म से कोई ना कहो। फिर कही है कि कहने इतने एक वाहगुरु है ओही कहो, होर कोई है नहीं इतने। ਇਹ ਭਗਤੀ ਜਿਹੜੀ ਹੈ ਪ੍ਰੇਮਾ ਭਗਤੀ ਨੂੰ ਫਲ ਲੱਗਦਾ ਹੈ। ਗਿਆਨ ਦਾ ਫਲ ਜੇ ਪ੍ਰੇਮਾ ਭਗਤੀ ਨੂੰ ਗਿਆਨ ਦਾ ਫਲ ਨਾ ਲੱਗਿਆ ਜੇ ਪ੍ਰੇਮਾ ਭਗਤੀ ਨੂੰ ਗਿਆਨ ਦਾ ਫਲ ਨਹੀਂ ਪੈਂਦਾ ਤਾਂ ਉਹ ਅਜੇ ਉਰੇ ਰਹਿ ਜਾਂਦੀ ਹੈ। ਪਰ ਜਦ ਪਰਾ ਭਗਤੀ ਹੁੰਦੀ ਹੈ ਫਿਰ ਉਹ ਕਹਿੰਦਾ ਮੈਂ ਨਾ ਹੀ ਪ੍ਰਭ ਸਭ ਕੁਛ ਤੇਰਾ, ਈਗੈ ਨਿਰਗੁਣ ਉਗੈ ਸਰਗੁਣ ਕੇਲ ਕਰਤ ਵਿੱਚ ਸਵਾਮੀ ਮੇਰ, ਨਗਰ ਮੈਂ ਆਪ ਬਾਹਰ ਫੁਨਾਪਨ ਪ੍ਰਭ ਮੇਰੇ ਕੋ ਸਗਲ ਵਸੇਰਾ। ਹੇ ਵਾਹਿਗੁਰੂ ਤੂੰ ਆਪ ਹੈ ਅਨੇਕਾਂ ਰੂਪ ਧਾਰ ਕੇ ਅਨੇਕਾਂ ਰੂਪਾਂ ਦੇ ਵਿੱਚ ਖੇਲ ਰਿਹਾ, ਮੈਂ ਨਹੀਂ ਹਾਂ। ਗਿਆਨ ਜੇ ਇਕੱਲਾ ਗਿਆਨ ਹੈ ਉਹ ਕਿਉਂਕਿ ਦਿਮਾਗ ਦੀ ਚੀਜ਼ ਹੈ, ਦਿਮਾਗ ਦੇ ਵਿੱਚ ਹੋਸ਼ ਹੈ ਮੰਤਕ ਹੈ, ਇਹਦੇ ਵਿੱਚ ਹੋਰ ਤਰ੍ਹਾਂ ਦੀ ਬੇਹੋਸ਼ੀ ਹੈ ਭਗਤੀ ਚ ਪਿਆਰ ਚ। ਉਹ ਪਿਆਰ ਦੀ ਜਿਹੜੀ ਬੇਹੋਸ਼ੀ ਹੈ ਉਹ ਕਹਿੰਦੀ ਇਤਨੀ ਮੰਝ ਨਾ ਸਵਾਬ ਨੀ ਜੇ ਪਹਿਲਾਂ ਗੱਲ ਹਾਰ, ਹਾਰ ਵੀ ਬੁਰਾ ਲੱਗਦਾ ਸੋਨੇ ਦਾ, ਕਿਉਂਕਿ ਉਹ ਇੱਕ ਇੱਕ ਹੋਣਾ ਚਾਹੁੰਦਾ ਹੈ, ਆਪਣੀ ਹੋਂਦ ਮਟਾਉਣੀ ਚਾਹੁੰਦਾ ਹੈ। ਇਹਨੂੰ ਚਾਹੇ ਗਿਆਨ ਕਹੋ ਪਰ ਇਹ ਫਲ ਭਗਤੀ ਨੂੰ ਲੱਗਦਾ ਹੈ। ਗੁਰੂ ਛੇਵੇਂ ਪਾਤਸ਼ਾਹ ਨੂੰ ਪੁੱਛਿਆ, ਪੀਰ ਇਕੱਠੇ ਹੋਏ ਸਾਰੇ, ਜਹਾਂਗੀਰ ਨੇ 12 ਪੀਰ ਭੇਜੇ ਵੀ ਦੇਖੋ ਸ਼ਾਹੀ ਲਿਬਾਸ ਰੱਖਦਾ ਹੈ, 20-22 ਸਾਲ ਦਾ ਲੜਕਾ ਹੈ, ਇਹਦੇ 'ਚ ਗੁਰੂ ਨਾਨਕ ਵਾਲੀ ਸ਼ਕਤੀ ਹੈ ਕਿ ਨਹੀਂ।
ਜਮਨਾ ਦਾ ਕੰਢਾ ਹੈ। ਪਹਿਲਾਂ ਉਹ 12 ਪੀਰਾਂ ਨੇ ਗੁਰੂ ਸਾਹਿਬ ਦੀ ਪ੍ਰੀਖਿਆ ਲਈ ਵੱਖਰੀਆਂ ਵੱਖਰੀਆਂ ਗੱਲਾਂ ਚਿਤਵਲੀਆਂ, ਉਹ ਮਹਾਰਾਜ ਉਸ ਤਰ੍ਹਾਂ ਹੀ ਕਰਕੇ ਬਿਠਾਉਂਦੇ। ਫਿਰ ਜਦ ਗੱਲ ਕਰਨ ਲੱਗੇ ਉਸ ਵੇਲੇ ਬਿਜਲੀ ਦਾ ਲਿਸ਼ਕਾਰਾ ਹੋਇਆ, ਇੱਕ ਬੀਬੀ ਆਕਾਸ਼ਾਂ 'ਚੋਂ ਉਤਰ ਆਈ, ਸੱਚਖੰਡ 'ਚੋਂ ਉਤਰ ਆਈ। ਉਹਨੇ ਜਦ ਆ ਕੇ ਗੱਲ ਕਰੀ ਵੀ ਮੈਂ ਤਾਂ ਤੁਹਾਡੇ ਦਰਸ਼ਨ ਇੱਥੇ ਕਰਨੇ ਚਾਹੁੰਦੀ ਸੀ ਇਹ ਸਰੀਰ 'ਚ, ਉਹ ਪੀਰ ਸਾਰੇ ਚੁੱਪ ਹੋ ਗਏ ਵੀ ਇਹ ਤਾਂ ਬਹੁਤ ਹੀ ਜ਼ਿਆਦਾ ਹੈ, ਇੱਥੇ ਗੱਲ ਨਹੀਂ ਕਰ ਸਕਦਾ ਸਾਡੀ ਚੱਲਣੀ। ਉਹਨਾਂ ਨੇ ਪੁੱਛਿਆ ਵੀ ਹੇ ਗੁਰੂ ਜੀ, ਤੁਸੀਂ ਸਿੱਧਾ ਗਿਆਨ ਕਿਉਂ ਨਹੀਂ ਕਰਦੇ? ਮਹਾਰਾਜ ਕਹਿੰਦੇ ਪੀਰੋ, ਗਿਆਨ ਨਾਰਾ ਹੈ, ਮਾਇਆ ਜਿਹੜੀ ਹੈ ਇਸਤਰੀ ਹੈ, ਨਰ ਹਮੇਸ਼ਾ ਇਸਤਰੀ ਦੇ ਗਿਰ ਜਾਇਆ ਕਰਦਾ, ਖਿਆਲ ਪੈਦਾ ਹੋ ਜਾਂਦੇ ਨੇ, ਅਨੇਕਾਂ ਕਿਸਮ ਦੀ ਕਲਪਨਾ ਪੈਦਾ ਹੋ ਜਾਂਦੀ ਹੈ, ਲੇਕਿਨ ਭਗਤੀ ਇਸਤਰੀ ਹੈ, ਇਸਤਰੀ ਇਸਤਰੀ ਉੱਤੇ ਵਾਰ ਨਹੀਂ ਕਰ ਸਕਦੀ। ਇਸ ਕਰਕੇ ਗੁਰੂ ਘਰ ਦਾ ਜਿਹੜਾ ਮਤ ਹੈ ਉਹ ਭਗਤੀ ਸਹਿਤ ਗਿਆਨ ਹੈ। ਬੈਰਾਗ ਹੈ, ਬਰਤਨ ਬੈਰਾਗ, ਸੰਸਾਰ ਨਾਲ ਬਰਾਗ ਹੋ ਬਰਾਗੀ ਹੋ ਕੇ ਬਰਤਨ ਹੈ ਵੀ ਇੱਥੇ ਮੇਰਾ ਕੁਛ ਨਹੀਂ ਹੈ, ਬੇਅੰਤ ਚੀਜ਼ਾਂ ਨਹੀਂ ਸਾਰ ਸਕਦੀਆਂ, ਤੁਸੀਂ ਆਹ ਪੁਸਤਕ ਪੜ੍ਹੋ ਕਿਵ ਸਚਿਆਰਾ ਹੋ ਗਈ, ਕਿਵੇਂ ਆ ਰਿਹਾ ਉਹਦੇ ਵਿੱਚੋਂ ਰਾਜਕੁਮਾਰੀ ਨੂੰ ਦੱਸ ਰਿਹਾ ਹੈ। ਉਹ ਕਹਿੰਦੀ ਹੈ ਮੈਂ ਕਸੂਰ ਕੀਤਾ ਹੈ, ਮੈਂ ਤੀਰ ਮਾਰ ਕੇ ਮਰ ਜਾਣਾ। ਭਾਈ ਤਲੋਕਾ ਜੀ ਬਹੁਤ ਤਕਲੀਫ ਵਿੱਚ ਨੇ ਕਿਉਂਕਿ ਬੱਖੀ ਵਿੱਚ ਤੀਰ ਲੱਗਿਆ ਹੋਇਆ, ਜ਼ਖਮ ਰਾਜੀ ਨਹੀਂ ਹੋ ਰਿਹਾ, ਗਲ ਚੁੱਕਿਆ। ਹਕੀਮਾਂ ਨੇ ਕਹਿ ਦਿੱਤਾ ਵੀ ਥੋੜ੍ਹੇ ਦਿਨ ਦੇ ਹੋਰ ਨੇ, ਇੱਕ ਜਾਂ ਦੋ ਚਾਰ ਦਿਨ ਦੇ ਹੋਰ ਨੇ। ਉਹ ਕਹਿੰਦੀ ਮੈਂ ਮਰ ਜਾਣਾ। ਕਹਿੰਦੇ ਕਸੂਰ, ਕਹਿੰਦੀ ਮੈਂ ਤੁਹਾਡੇ ਤੀਰ ਮਾਰਿਆ। ਕਹਿੰਦੇ ਕੋਈ ਕਿਸੇ ਨੂੰ ਕਹਿੰਦਾ ਹੀ ਨਹੀਂ, ਇਹ ਤਾਂ ਆਪਣੇ ਕਰਮ ਕਰਮਾਂ ਦਾ ਵਲ ਹੁੰਦਾ, ਦਦਾ ਦੋਸ ਨਾ ਦੇਉ ਕਿਸੇ, ਦੋਸ ਕਰਮਾਂ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜਾ ਵਰਗਾ। ਇੰਨਾ ਸੋਧਣਾ ਪੈਂਦਾ ਅੰਦਰੋਂ ਭਗਤੀ ਨਾਲ, ਜ਼ੋਰ ਲਾਉਣ ਦੀ ਲੋੜ ਨਹੀਂ ਹੈ। ਫਿਰ ਜਿਹੜਾ ਨਾਮ ਜਪਣਾ ਹੈ ਇਹ ਤਾਂ ਜਦੇ ਹੀ ਸਮਾਧੀ ਰੱਖੀ ਰਹਿੰਦੀ ਹੈ, ਕਿਉਂਕਿ ਪਿਆਰ ਵਾਲੇ ਦਾ ਜਦ ਪਿਆਰ ਸਾਨੂੰ ਹੈ ਕਿਸੇ ਨਾਲ, ਕੋਈ ਮੈਨੂੰ ਦੱਸੋ ਵੀ ਮੈਨੂੰ ਫੁਰਨੇ ਆਉਂਦੇ ਨੇ, ਫਿਰ ਕਦੇ ਵੀ ਨਹੀਂ ਆਉਣਗੇ। ਜੇ ਡਿਸਟ੍ਰੈਸਡ ਹੈ, ਪਿਆਰ ਨਹੀਂ ਹੈ, ਤਾਂ ਧੱਕੇ ਨਾਲ ਕਹਿੰਦੇ ਹਾਂ ਵੀ ਇੰਨੀਆਂ ਮਾਲਾ ਕਰ, ਇੰਨੀਆਂ ਮਾਲਾ ਕਰ, ਧੱਕੇ ਨਾਲ ਕਹਿੰਦੇ ਹਾਂ ਵੀ ਇੰਨੇ ਮੂਲ ਮੰਤਰ ਕਰ। ਉਹ ਕਰਾਉਂਦੇ ਹਾਂ ਤਾਂ ਵੀ ਅੰਦਰ ਪਿਆਰ ਪੈਦਾ ਹੋ ਜਾਵੇ। ਜਦੋਂ ਪਿਆਰ ਪੈਦਾ ਹੋ ਗਿਆ ਫਿਰ ਮੁੰਡਾ ਮਾਲਾ ਦੀ ਲੋੜ ਹੈ, ਵਾਹਿਗੁਰੂ ਸਾਹਮਣੇ ਹੈ, ਉਹਦੇ ਬਿਨਾਂ ਦਿਸਦਾ ਹੀ ਕੋਈ ਨਹੀਂ, ਜਾਪ ਵੀ ਮਰ ਜਾਂਦਾ, ਜੱਪਾ ਵੀ ਮਰ ਜਾਂਦਾ, ਅਤੇ ਮੈਂ ਦੀ ਸੁਰਤ ਵੀ ਮਰ ਜਾਂਦੀ ਹੈ, ਉਹ ਆਪੇ ਹੀ ਆਪ ਹੋ ਜਾਂਦਾ। ਇੰਨਾ ਸੁਖਾਲਾ ਰਾਹ ਹੈ, ਔਖਾ ਰਾਹ ਨਹੀਂ ਹੈ, ਸਿਰਫ ਪਿਆਰ ਦੀ ਅਣਹੋਂਦ ਹੈ। ਸੋ ਇਸ ਤਰ੍ਹਾਂ ਦੇ ਨਾਲ ਮੈਨੂੰ ਕੁਦਰਤੀ ਪਿਆਰ ਹੈ, ਹਰ ਚੀਜ਼ ਨਾਲ ਪਿਆਰ ਹੈ। ਇੱਥੇ ਤੱਕ ਸੀ ਫਜ਼ਲਾਂ ਨਾਲ ਵੀ ਪਿਆਰ ਸੀ। ਹਰਿੰਦਰ ਸੁਣਾ ਨੂੰ ਪਤਾ ਹੈ ਅਸੀਂ ਸਵਾ ਸਵਾ ਲੱਖ ਪਾਠ ਕਰਦੇ ਹਾਂ। ਮੈਂ ਕਿਹਾ ਵੀ ਮੈਂ ਤਾਂ ਕਹਿੰਦਾ 1,25,000 ਪਾਠ ਕਰੋ, ਮੈਂ 5,00,000 ਕਰੂੰਗਾ। ਅਤੇ ਮੇਰੇ ਯਾਦ ਹੈ ਜਿੱਦਣ ਮੈਨੂੰ ਕੋਈ ਕੰਮ ਹੋ ਜਾਣਾ ਅਤੇ ਮੈਂ ਕਹਿਣਾ ਵੀ ਅੱਜ ਸ਼ਮਸ਼ਾਬਾਦ ਵਾਲੇ ਖੇਤ ਜਿਹੜੇ ਸੀ ਉਹਨਾਂ ਨੂੰ ਅੱਜ ਪਾਠ ਨਹੀਂ ਸੁਣਾ ਸਕਿਆ, ਮੈਨੂੰ ਜਿਉਂਦੇ ਨਜ਼ਰ ਆਉਂਦੇ ਸੀ। ਹਰ ਚੀਜ਼ ਜਿਉਂਦੀ ਪਰਮੇਸ਼ਰ ਦੇ ਨਾਲ ਰਚੀ ਮਿਚੀ ਨਜ਼ਰ ਆਉਂਦੀ ਸੀ।
ਜੇ ਪਿਆਰ ਹੋ ਜਾਵੇ ਫਿਰ ਵਾਹਿਗੁਰੂ ਵਾਹਿਗੁਰੂ ਕਰਨਾ ਕੀ ਔਖਾ, ਨਾਮ ਜਪਣਾ ਕੀ ਔਖਾ, ਆਪਣੇ ਆਪ ਇਹ ਸਭ ਕੁਛ ਹੋ ਜਾਂਦਾ। ਪਰ ਇਹ ਪਿਆਰ ਐ ਨਹੀਂ ਹੁੰਦਾ, ਆਪਣਾ ਲਾਇਆ ਪਿਰਮ ਨਾ ਲੱਗੇ ਜੇ ਲੋਚੇ ਸਭ ਕੁਛ, ਇਹ ਪਿਰਮ ਪਿਆਲਾ ਖਸਮ ਕਾ ਜੈ ਪਾਵੇ ਟਾਇਮ, ਜਨਮ ਲੰਘ ਜਾਂਦੇ ਨੇ, ਜਨਮ ਦਰ ਜਨਮ ਲੰਘਦਾ ਤੁਰਿਆ ਜਾਂਦਾ, ਪਿਆਰ ਪੈਦਾ ਹੋਣਾ ਔਖਾ। ਸੁਣ ਮੈਂ ਗੱਲ ਤੇ ਆਉਂਦਾ ਅਸਲੀ ਤੇ, ਵੀ ਸੰਗਤ ਪਿਆਰ ਕਰਦੀ ਆ ਬਹੁਤ ਜ਼ਿਆਦਾ, ਚਾਹੇ ਪ੍ਰਦੇਸ਼ਾਂ 'ਚ ਰਹਿਣ ਵਾਲੇ ਨੇ, ਚਾਹੇ ਇੱਥੇ ਤੁਸੀਂ ਰਹਿਣ ਵਾਲੇ ਹੋ। ਯੂਪੀ ਵਾਲੇ ਮੈਨੂੰ ਹੁਣ ਤਾਂ ਹੀ ਨਹੀਂ ਭੁੱਲੇ, ਉਹ ਮੇਰੀ ਯਾਦ ਦਾ ਹਿੱਸਾ ਬਣ ਚੁੱਕੇ ਨੇ, ਉਹਨਾਂ ਨੂੰ ਮੈਂ ਨਹੀਂ ਭੁੱਲਿਆ। ਕਿੰਨਾ ਹਿੰਮਤ ਨਾਲ ਤੁਸੀਂ ਆਉਂਦੇ ਹੋ, ਕਿੰਨੀ ਹਿੰਮਤ ਦੇ ਨਾਲ ਸੰਗਤ ਇੱਥੇ ਪਹੁੰਚਦੀ। ਪਿਆਰ ਦੇ ਬਿਨਾਂ ਤਾਂ ਹੁੰਦਾ ਨਹੀਂ ਹੈ। ਕਾਰੋਬਾਰ ਦੇ ਕੰਮ ਬੀਬੀਆਂ ਛੱਡਦੀਆਂ, ਤੁਸੀਂ ਛੱਡਦੇ ਹੋ। ਮੈਂ ਹੈਰਾਨ ਸੀ, ਕੱਲ੍ਹ ਮੈਂ ਆ ਰਿਹਾ ਸੀ, ਉਹ ਟਰੱਕ ਦੇ ਵਿੱਚ ਬੀਬੀਆਂ ਕੁਛ ਬੈਠੀਆਂ ਸੀ ਅਤੇ ਮੇਰੇ ਨਾਲ ਬੈਠੇ ਸੀ, ਕਹਿੰਦੇ ਕਿੰਨੇ ਔਖੇ ਹੋ ਕੇ ਆਉਂਦੇ ਨੇ ਜੀ ਇਹ। ਮੈਂ ਕਿਹਾ ਤਾਂ ਚੌਵੀ ਘੰਟੇ ਟਰੱਕਾਂ 'ਚ, 24 ਦੇ ਵੀ 36 ਘੰਟੇ ਬੈਠ ਕੇ ਆਉਂਦੇ ਨੇ। ਉਹ ਪਿਆਰ ਦੇ ਬਿਨਾਂ ਨਹੀਂ ਕੁਰਬਾਨੀਆਂ ਹੋਇਆ ਕਰਦੀਆਂ। ਹੁਣ ਇਹ ਮੈਨੂੰ ਕਹਿੰਦੇ ਨੇ ਵੀ ਤੁਹਾਨੂੰ ਤੁਹਾਡੇ ਬਚਨ ਲੈ ਕੇ ਰਾਜੀ ਹੋ ਜਾਂਦੇ ਸੀ, ਤੁਸੀਂ ਕਹਿੰਦੇ ਸੀ ਵੀ ਹੋ ਜਾਏਗਾ ਠੀਕ, ਉਹ ਠੀਕ ਹੋ ਜਾਂਦਾ ਸੀ। ਤੁਸੀਂ ਆਪਣੇ ਆਪ ਨੂੰ ਕਹਿ ਲਓ ਵੀ ਮੈਂ ਠੀਕ ਹੋ ਜੂ। ਪਹਿਲੀ ਤਾਂ ਗੱਲ ਇਹ ਹੈ ਕਿ ਮੈਂ ਨਹੀਂ ਬਿਮਾਰ ਹੈਗਾ, ਬਿਲਕੁਲ ਬਿਮਾਰ ਨਹੀਂ, ਮੇਰਾ ਸਰੀਰ ਬਿਮਾਰ ਹੈ, ਉਹ ਸਰੀਰ ਬਿਮਾਰ ਹੈ। ਕਹਿੰਦੇ ਅਰਦਾਸ ਕਰੋ, ਆਪਣਾ ਆਪਣਾ ਖਿਆਲ ਹੈ, ਸਾਰੇ ਕਹਿੰਦੇ ਅਰਦਾਸ ਕਰੋ ਜੀ, ਤੁਸੀਂ ਅਰਦਾਸ ਕਰਿਆ ਕਰੋ। ਮੈਂ ਕਿਹਾ ਅਰਦਾਸ ਮੈਂ ਕਿਹਦੇ ਅੱਗੇ ਕਰਾਂ, ਜਿਹਦੇ ਅੱਗੇ ਕਰਾਂ ਉਹ ਤਾਂ ਜਾਣਦਾ ਹੀ ਯਾਰ, ਮੈਂ ਆਪਣੇ ਆਪ, ਮੇਰੇ ਸਰੀਰ ਨੇ ਆਪਣੇ ਆਪ ਬਿਮਾਰੀ ਤਾਂ ਨਹੀਂ ਲਈ, ਕਿਤਿਆਂ ਦੁੱਖ ਭੁੱਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ, ਇਹ ਤਾਂ ਮੈਨੂੰ ਬਖਸ਼ੀ ਗਈ ਹੈ, ਠੀਕ ਹੋ ਜਾਏਗੀ ਦਵਾਈਆਂ ਦੁਵਾਈਆਂ ਨਾਲ, ਠੀਕ ਹੋਣਾ ਹੋਇਆ। ਦੂਸਰਾ ਇਹ ਹੈ ਕਿ ਜਦ ਮੈਂ ਤੁਲਨਾ ਕਰਦਾ ਤਾਂ ਤੁਹਾਡਾ ਸਾਰਿਆਂ ਦਾ ਪਿਆਰ ਇਸ ਗੱਲ ਦੇ ਉੱਤੇ ਮੈਨੂੰ ਸੋਚਣ ਨੂੰ ਸਮਾਂ ਦਿੰਦਾ ਹੈ ਕਿ ਸੰਗਤ ਬਹੁਤ ਬੇਬਲ ਹੋ ਜਾਏਗੀ, ਸਰੀਰ ਤਾਂ ਛੱਡਣੇ ਹੀ ਹੁੰਦੇ ਨੇ, ਔਖਾ ਹੋ ਜੂ ਇਹਨੂੰ ਬਹੁਤ। ਪਰ ਮੈਂ ਪਾਰ ਵੀ ਹਾਂ, ਆਰ ਦੇ ਵਿੱਚ ਮੇਰਾ ਤੁਹਾਡੇ ਨਾਲ ਸੰਬੰਧ ਹੈ, ਗੱਲ ਸਮਝੋ। ਇੱਕ ਦਰਿਆ ਤੋਂ ਪਾਰ ਹੁੰਦਾ, ਇੱਕ ਆਰ ਹੁੰਦਾ, ਤੁਹਾਡੇ ਨਾਲ ਸੰਬੰਧ ਹੈ, ਤੁਹਾਡੇ ਪਿਆਰ ਮੈਨੂੰ ਖਿੱਚਾ ਪਾਉਂਦਾ। ਹੋਰ ਕੁਛ ਕਰਨ ਨੂੰ ਕਹਿੰਦਾ, ਕੀਰਤਨ ਕਰਨ ਨੂੰ ਕਹਿੰਦਾ, ਤੁਹਾਡੀ ਸਾਰਿਆਂ ਦੀ ਜਿਹੜੀ ਖਿੱਚ ਹੈ ਉਹ ਮੈਂ ਬਚਪਨ ਵਿੱਚ ਬੜੀ ਛੋਟੀ ਉਮਰ 'ਚ 17 ਸਾਲ ਦਾ ਸਰੀਰ ਸੀਗਾ, ਇੱਕ ਐਸੇ ਵਪਾਰੀ ਨੂੰ ਵੇਚ ਬੈਠਿਆ ਜਿਹਨੇ ਮੇਰਾ ਹੀ ਪਿਆਰ ਦਿੱਤਾ ਮੈਨੂੰ, ਉਹ ਕਿਤੇ ਗਿਆ ਨਹੀਂ ਹੈ। 25 ਸਾਲ ਉਹਦੀ ਯਾਦ ਵਿੱਚ ਲੱਗ ਚੁੱਕੇ ਨੇ।
ख्याल आता है कि वो तो प्यार का सोमा है, मुंबा है, बेअंत प्यार है, जो जिन्हू निराई प्यार कहिए वो है। वो ओदे विच मैनू उदासी भी आउंदी है भी बड़ी देर हो गई, एक घड़ी ना मिलता है तो कल युग होता, हूं कद मिली है तो तेरे आप बनता, मैं रहने ना वे हवे नींद ना आवे, मैं देखे गुरदरबारे जी उस सौदा तो हो चुकिया, मुड़के तोड़िया नहीं है, वापस नहीं लिया, परले कंडे ते खड़ा हो। जिदन उन्हें इशारा करता भी आ जा, उसे प्यार विच बहुत ही वैल्यू है, बहुत ही खिच है। मैं मजबूर है इस गल दे उते, जिन्ना चिर कहना भी इत सेवा कर, सेवा होगी माड़ा जा ठीक हो जाने, मैं साध है थोड़ा जा तकलीफ, होर ज्यादा नहीं है, वो थोड़ा पानी भर गया पेट च, होर ज्यादा नहीं है, वो थोड़ा पानी भर गया पेट च, डॉक्टर ने ठीक कर लेना। जिन्ना चिर उन्होंने कहना भी 84 साल का शरीर हो गया, चल तू और 4 साल कर, मैं बड़ी खुशी नाल मनूंगा। जे उन्हें इशारा करता भी आ जा, फिर मेरे तो बड़ी भारी खुशी होनी है, क्योंकि वो बहुत बड़ा प्यार है जिन्हों मैं लोचदा। सोए तो दो चीजा ने विचाले खड़ा मैं, आर भी देख रहे हैं, पार भी देख रहे हैं। पार विच मेरा प्यारा बैठा है, आर विच तुसी सारे बैठे हो, तो गल निबड़ती है जिवें वाहिगुरू जी रहा है, जिवें वह चाहता है उसे तरह हो जाएगा। उन्हें कहा भी कीर्तन देर कर, मैं घर कर लग जाना, पिछले साल शब्द बढ़िया सी, कदे होणगे संजोगां नाल मेले, वो संगत ने पढ़िया नहीं सीगा, रिजैक्ट कर दिता, ते मैनू पता लग गया भी मैनू हुण अगले समागम नहीं जान नहीं देना। इन्हां संगत दे भी पुल बहुत जबरदस्त है, कोई भी संगत दा शरीर नहीं सी जिहदे अखां च पानी ना आया होवे, मेरे तो भी संभले ना गया। संत साधु सिंह जी बहुत ही ज्यादा बराग विच आ गए, वेद भारती जी आ गए, पुलिस वाले सारे आ गए। एक साल तुसी मेरा होर निगाह था, तो कहां की गल है भी अरदास तो मैं करनी नहीं, किने अगे अरदास करे जो देने ही उन्हें है, वो कहते जानता नहीं है, जिसते रखूगा ठीक है, बाकी जिन्ना चिर अपना संजोग है, जिन्ना चिर उपरों हुक्म नहीं आउंदा, उन्ना चिर मैं सेवा वास्ते थोड़े हाजर हाँ, कराउण संगतां करवाउंदियां ने सेवा, तो इस तरह की कोई गिणती नहीं करनी चाहीदी। तो बड़ी मैनूं खुशी होई है कि तुसीं बहुत दूर दूर तों पहुंचे हो, 3 दिन का समागम होर रहिंदा है, बहुत कुछ बड़े विद्वान सुनाउणगे अपनी जिंदगी दे तजर्बे, उन्हां नूं गल्लां नूं फड़ लो, फड़ के किसे रस्ते चलीए। फिर इह नहीं है जिहदे नाल प्यार हुंदा है शरीर छड्डण तों बाद उत्थे जाईदा, जे गुरु नानक नाल प्यार है गुरु नानक दे जावांगे आपां, जे धर्मराज नाल प्यार पै गया जमदूतां नाल फिर उत्थे जाईदा, तो फिर कट्ठे हो जाईदा, फिर उतो तोर दिंदे ने, जुड़ जुड़ विछड़े विछड़ जुड़े केतियां के बाप, केतियां के गुर चेले फुन हुए। इस संसार दे विच जिवें जिवें चलदा रहिंदा शरीर बदलदे रहिंदे ने, पछाण हट जांदी है, पर जे प्यार जिउंदा रखे फिर उन्हों मिल जाता। सो इस करके मेरी बेनती है भी कोई चिंता ना करो,
मैं तो हूं कि नहीं बोल गया, चाहे मैं कीर्तन भी कर लो। मैं मेनू एनर्जी मिलती है तो केवल मेरा खत्म हो जाता है। डॉक्टर बाह फड़ लू बोलना, मेरे नाल डॉक्टर रहता हर वक्त, हर वक्त मेनू करी जाता है। वो नहीं जिस वक्त प्यारे नाल बाह पैंदा है ओदे विचों भी बहुत कुछ मिल जाता है, एनर्जी आउंदी है। तो इन्ना क मेरा प्रवान करो, जेड़े बाहरों आए ने प्रेमी ऐसी बहुत ज्यादा होर आने सी, वो सीटा कैंसल करातिया, रौला रपा जहा देख के। मैं कहा कुछ नहीं होंदा, कोई लड़ाई नहीं होंदी, कुछ नहीं होंदा, ये एवं चल माड़ा मोटा जो कम होंदा है, लड़ाई करनी खेड नहीं होया करती, बहुत औखा है, बेहद नुकसान हो जाया करता है। तो वो प्रेमी फिर दोबारा तैयार होके आ गए, काफी ने बड़े प्यार वाले ने, वाहिगुरु उन्होंने सबर जिहड़ा सबला करे। पर एक मैं उन्होंने बेनती करनी चाहना कि तुसी बड़ी दूरों आए हो, इस तरह का सत्संग नहीं लभदा, यह भागा की बात है। तीन दिन जो होर रहते ने संगत चाहो आके बैठो, थक जाओ उठ के जाके पै जाओ, फिर बह जाओ, होर ना कम करो, कोई जिहड़े कम वास्ते आए उस काम नूं पूरा करो ते अपने जीवन का लाहा लो। बाकी स्वामी जी नूं मैं इन्हां नूं कई साल तो कहिंदा सी मैं तुसीं बोलिया करो आ जाया करो, ते प्यार करदे ने मैनूं बहुत ज्यादा, थोड़ा नहीं बहुत प्यार करदे ने, जिवें थोड़े मन च आए वी जिवें इन्हां दे। फिर अच इन्होंने थोड़े जे बचन सुनाए सी, जिन्ना क टाइम होएगा उन्ना सैकटरी साहब दे दिया करनगे, बचन साझे कर लेंगे। सो इस तरह आपां रल मिल के सत्संग करिए, ऐतकी बड़ा सोहना है, ढाडी भी बुलाए ने, इतिहास भी थोड़ा बहुता हो जाएगा, होर महापुरश बथेरे ने, प्रचारक प्रोफेसर लोग ने, वो प्रोग्राम बड़ा सोहना निभदा जाएगा। सो आप टाइम न सुनो, मैं बड़ा थोड़ा शुक्र गुजार हाँ कि तुम मैं उत्थे बैठे नूं खिंच लिया, मैं तो पिया सी उत्थे आराम नाल, मैं हुण भोग पैण वाला है, अचानक ख्याल आया भी मैनूं जाना चाहिए, खिंच पै रही है। सो उहदा मैं धन्नवादी हाँ, तुसीं मैनूं अपने दर्शन परमेश्वर रूप च करा दिते। वाहिगुरू जी का खालसा वाहिगुरू जी की फतह। सिंह जी वाहेगुरु जी का खालसा वाहेगुरू जी की फतेह। ट्री साहब नाल हुणे मेरा डॉक्टर आया सी PGI तो, जिहड़ा इलाज करदा हुण, मैं कहा भी मैनू साह चढ़ी जांदा, चढ़दा ही बहुत है, ऑक्सीजन रखी हुई है हुण भी नाले पई है इत्थे, कहिंदे तुसीं खेचल ना करो कोई। मैं कहा अखां ने तां देखणा ही है, संगत दे किन्नी लाइना लगियां होणियां, इहनां दे मैं दर्शन करने है, इहनां दी अपणियां भावनावां ने, इह तां डॉक्टर साहब औखी गल है, इह तां नहीं गल होणी। तो बड़े प्यार किवें पै गया मैनूं तां इहदा पता नहीं, बड़ी बारी मैं सोचदा, ते मां बाप तां मेरे कहिंदे हुंदे सी वी इह नमोहरा बहुत है, जब इह नहीं पिजदा हैगा, कहिंदे पिजदा है कोई साधु आ जाए उहदे पिछे पिछे तुरिया फिरदा। छोटी जी उम्र तो ही सी मैनूं भी पता नहीं सीगा, उंज मैं बचपन तो ही करदा सी,
ਇਸੇ ਕਰਕੇ ਪਿਆਰ ਦਾ ਸਬਜੈਕਟ ਬਾਰ ਬਾਰ ਹੁੰਦਾ। ਤੁਸੀਂ ਬੜੀ ਮਿਹਨਤ ਕਰੀ ਹੈ, ਕਿੰਨਾ ਪੁੰਨ ਤੁਸੀਂ ਕੱਟਿਆ ਹੈ, ਕਈ ਕੋਟ ਜਗ ਫਲਾਂ ਸੁਣ ਗਾਵਣ ਹਾਰੇ ਰਾਮ। ਮਹਾਰਾਜ ਕਹਿੰਦੇ ਕਈ ਕਰੋੜ ਜਗ੍ਹਾ ਦਾ ਫਲ ਜਿਹੜੇ ਸੁਣਦੇ ਨੇ ਤੇ ਗਾਉਂਦੇ ਨੇ ਇਹਨਾਂ ਨੂੰ ਮਿਲ ਜਾਂਦਾ। ਕਰੋੜਾਂ ਜਗ੍ਹਾ ਦਾ ਫਲ ਆਪਾਂ ਇਕੱਠੇ ਹੋ ਕੇ ਕੱਟ ਰਹੇ ਹਾਂ, ਜਿਹੜਾ ਤੁਸੀਂ ਤੁਰ ਕੇ ਆਉਂਦੇ ਹੋ ਉਹਦੇ ਬਾਰੇ ਮਹਾਂਪੁਰਸ਼ਾਂ ਦਾ ਮਤ ਹੈ ਵੀ ਇੱਕ ਕਰਮ ਜੇ ਚੱਲੇ ਸ਼ਰਧਾ ਭਾਵਨਾ ਦੇ ਨਾਲ ਤਾਂ ਇੱਕ ਜੱਗ ਦਾ ਫਲ ਮਿਲ ਜਾਂਦਾ ਉਹਨੂੰ, ਸਵੇਰ ਜੱਗ ਦਾ। ਸਵੇਰ ਜੱਗ ਪਹਿਲਾਂ ਤਾਂ ਪਾਂਡਵਾਂ ਨੇ ਕਰਾਇਆ ਸੀ, ਉਹਨਾਂ ਤੋਂ ਬਾਅਦ ਹਰਸ਼ਵਰਧਨ ਇੱਕ ਰਾਜਾ ਹੋਇਆ ਉਹਨੇ ਕਰਾਇਆ ਸੀ। ਇੱਕ ਰਾਜੇ ਨੇ ਹੋਰ ਕੋਸ਼ਿਸ਼ ਕਰੀ ਸੀ, ਉਹਦਾ ਨਾਂ ਸੀ ਕਲਾਸ਼ਕ, ਲੇਕਿਨ ਉਹਦਾ ਜੱਗ ਅਧੂਰਾ ਰਹਿ ਗਿਆ ਸੀ, ਕਰਾ ਨਾ ਸਕਿਆ। ਪਰ ਸਾਨੂੰ ਕਿੱਡਾ ਬੜਾ ਕਨਸੈਸ਼ਨ ਦੇਤਾ, ਕਿੱਡੇ ਬੜੇ ਦਿਆਲੂ ਸੀ ਗੁਰੂ ਨਾਨਕ ਸਾਹਿਬ, ਉਹਨਾਂ ਨੇ ਕਨਸੈਸ਼ਨ ਦੇਤਾ ਵੀ ਕਰੋੜਾਂ ਜਗ੍ਹਾ ਦਾ ਫਲ ਮਿਲੂਗਾ। ਜਿੰਨਾ ਕੋਈ ਚੱਲ ਕੇ ਜਾਏਗਾ ਉਹਨੇ ਸਵੇਰ ਜੱਗ ਦਾ ਫਲ ਮਿਲੇਗਾ। ਉਹ ਚੀਜ਼ ਹੈ ਜਿਹੜਾ ਤੁਹਾਡੇ ਮਨ ਨਰਮ ਹੋ ਗਏ, ਪ੍ਰਭੂ ਵੱਲ ਲੱਗ ਗਏ, ਪਰਮੇਸ਼ਵਰ ਵੱਲ ਲੱਗ ਗਏ। ਪਰਮੇਸ਼ਵਰ ਕੋਈ ਸੁੰਨਾ ਮੁੰਨਾ ਨਹੀਂ ਹੈ, ਉਹਦੇ ਸਵਾਰ ਨੂੰ ਜੇ ਅਸੀਂ ਜਾਣੀਏ। ਮਹਾਰਾਜ ਕਹਿੰਦੇ ਸਦਾ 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 ਦਿਆਲ, ਉਹ ਸਦਾ ਦਿਆਲੂ ਰਹਿੰਦਾ, ਕਦੇ ਨਰਾਜ਼ ਨਹੀਂ ਹੁੰਦਾ। ਹੁਣ ਸੰਭਲ ਸੱਚੇ ਜੀ, ਉਹ ਕਦੇ ਨਾ ਬੋਲੇ ਖੋੜਾ। ਉਹਦੀਆਂ ਆਪਾਂ ਕਥਾ ਕਹਾਣੀਆਂ ਕਰਦੇ ਹਾਂ, ਉਹ ਦਿਆਲੂ ਹੈ, ਕਿਰਪਾਲੂ ਹੈ, ਉਹ ਸਾਡੇ ਉੱਤੇ ਬਖਸ਼ਿਸ਼ਾਂ ਕਰਦਾ ਹੈ। ਬਖਸ਼ਿਸ਼ਾਂ ਦੀਆਂ ਝੋਲੀਆਂ ਭਰ ਕੇ ਦੀਵਾਨ ਤੋਂ ਬਾਅਦ ਆਪਾਂ ਜਾਂਦੇ ਹਾਂ। ਸੋ ਪਿਆਰ ਦੀ ਬਾਤ ਮੈਂ ਪਿਛਲੇ ਸਾਲ ਵੀ ਔਖਾ ਸਬਜੈਕਟ ਨਹੀਂ ਸੀ ਲਿਆ, ਕਿਉਂਕਿ ਪਹਿਲੇ ਸਾਲਾਂ 'ਚ ਇਹ ਪ੍ਰੋਫੈਸਰ ਲੋਕ ਸੀ, ਪੜ੍ਹੇ ਲਿਖੇ ਲੋਕ ਸੀ, ਇਹ ਲੱਗਦੇ ਨਹੀਂ ਸੀ ਪਿਆਰ ਦੀ ਗੱਲ ਨੂੰ, ਕਮਲੀ ਗੱਲ ਕਹਿੰਦੇ ਸੀ, ਸੁਣਦਾ ਨਹੀਂ ਸੀਗੇ। ਉਹ ਹੌਲੀ ਹੌਲੀ ਅਕਲ ਦੇ ਹਨੇਰੇ ਦੇ ਵਿੱਚ ਹੀ ਖਿੱਚ ਗਏ, ਪਿਆਰ ਵੱਲ ਲਿਆਂਦਾ ਇੱਥੇ ਸਰ। ਪਿਆਰ ਪਿਆਰ ਕਿਉਂ ਹੋਈ ਜਾਂਦਾ ਹੈ? ਕਿਉਂਕਿ ਵਾਹਿਗੁਰੂ ਆਪ ਹੀ ਪਿਆਰ ਹੈ। ਗੁਰੂ ਦਸਵੇਂ ਪਾਤਸ਼ਾਹ ਨੇ ਜਦ ਇਹ ਦੱਸਿਆ ਵੀ ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਨਾਰਾਜ, ਕਹਿੰਦੇ ਅੰਦਰ ਦੇਖੋ ਕਿੰਨਾ ਪਿਆਰ ਹੈ। ਜਿੰਨੇ ਲੈਵਲ ਦਾ ਪਿਆਰ ਹੈ ਉਨਾ ਹੀ ਵਾਹਿਗੁਰੂ ਤੁਹਾਡੇ ਨੇੜੇ ਹੈ। ਉਹ ਸਮਝੋ ਵਾਹਿਗੁਰੂ ਆ ਗਿਆ ਸਰੀਰ ਦੇ ਅੰਦਰ, ਜੇ ਅੱਖਾਂ ਵਿੱਚੋਂ ਅੰਧੂ ਜਾਂਦੇ ਨੇ ਤੇ ਸਰ ਵਾਹਿਗੁਰੂ ਚ ਲੱਗ ਗਏ, ਕੋਈ ਚੀਜ਼ ਨੇੜੇ ਹੀ ਨਹੀਂ ਆਉਂਦੀ। ਪਿਆਰ ਦੀ ਮੂਰਤੀ ਜਿਹੜੀ ਹੈ ਸ਼੍ਰੀ ਰਾਮ ਚੰਦਰ ਜੀ ਹਨੂੰਮਾਨ ਨੂੰ ਕਹਿੰਦੇ ਨੇ, ਸੀਤਾ ਜੀ ਨੂੰ ਟੋਲਦੇ ਫਿਰਦੇ ਹੈ, 14 ਕਲਾਂ ਸੰਪੂਰਨ ਅਵਤਾਰ ਉਹਨਾਂ ਨੇ ਡਰਾਮਾ ਹੀ ਕਰਿਆ ਕਿ ਸੰਸਾਰ ਦੇ ਉੱਤੇ, ਇਸੇ ਕਰਕੇ ਉਹਨਾਂ ਨੂੰ ਮਰਿਆਦਾ ਪੁਰਸ਼ੋਤਮ ਕਹਿੰਦੇ ਨੇ। ਪਤਾ ਸੀ ਸੀਤਾ ਜੀ ਨੇ ਕੀ ਕੌਤਕ ਵਰਤਾਉਣਾ, ਰਾਵਣ ਦਾ ਨਾਸ਼ ਕਰਨਾ, ਲੇਕਿਨ ਮਰਿਆਦਾ ਚ ਆ ਕੇ ਬਰਲਾਪ ਵੀ ਕਰਿਆ। ਸਾਡੇ ਤਾਂ ਗਲਤੀ ਹੈ ਕਿਸੇ ਮਹਾਂਪੁਰਸ਼ ਨੇ ਇੱਕਦਮ ਫਤਵਾ ਦੇ ਦੇਣਾ ਜੀ, ਉਹ ਰੋਂਦਾ ਫਿਰਦਾ ਸੀ,
ਇੱਕ ਕਿਰਿਆ ਸੀ ਉਹਨਾਂ ਦੀ। ਜਿਸ ਵਕਤ ਹਨੂੰਮਾਨ ਮਿਲਿਆ ਉਹਦਾ ਦੇਖਿਆ ਉਹਨਾਂ ਨੇ ਕੀਰਤੀ, ਤੇ ਹਨੂੰਮਾਨ ਨੇ ਉਹ ਫਿਰ ਕਰਿਆ ਵੀ ਮਹਾਰਾਜ ਮੈਂ ਮਦਦ ਕਰਨਾ ਤੁਹਾਡੀ, ਕਿਉਂਕਿ ਮੈਨੂੰ ਪਵਨ ਪੂਤ ਕਹਿੰਦੇ ਨੇ, ਮੇਰੇ ਸਾਹਮਣੇ ਕੋਈ ਸਮੁੰਦਰ ਨਹੀਂ ਹੈ, ਰਾਵਣ ਹੈ ਲੰਕਾ ਦਾ ਰਾਜਾ, ਉਹਦੇ ਮੈਂ ਟੋਲ ਲੂੰਗਾ ਸਾਰੇ ਸੀਤਾ ਜੀ ਨੂੰ। ਉਹਨੂੰ ਗਏ ਨੂੰ ਕਾਫੀ ਦੇਰ ਹੋ ਗਈ, ਐ ਨਹੀਂ ਵੀ ਇੱਕ ਦਿਨ ਦੇ ਅੰਦਰ ਮੁੜਿਆ ਆਇਆ ਹੋਵੇ। ਸ਼੍ਰੀ ਰਾਮ ਚੰਦਰ ਜੀ ਰੋਜ਼ ਸਮੁੰਦਰ ਦੇ ਕੰਢੇ ਚਲੇ ਜਾਂਦੇ ਸੀ, ਲੰਕਾ ਵੱਲ ਦੇਖਦੇ ਰਹਿੰਦੇ ਸੀ। ਜਦੋਂ ਹਨੂੰਮਾਨ ਆਇਆ ਉਹਨਾਂ ਨੇ ਕਿਹਾ, ਉਹ ਹਨੂੰਮਾਨ ਕਹੇ ਰਘਵੀਰ ਕੁਝ ਸ਼ੁੱਧ ਹੈ ਸੀ ਕਿ ਛਿਤਮਾ ਹੈ, ਇਹ ਦੱਸ। ਕੁਝ ਸੀਤਾ ਜੀ ਦਾ ਪਤਾ ਨਿਕਲਿਆ, ਕਹਿੰਦਾ ਹਾਂ ਮਹਾਰਾਜ, ਹੈ ਲੰਕ ਕਲੰਕ ਬਿਨ ਬਸੇ ਰਾਵਣ ਬਾਗ ਕੇ ਧਰ ਸ਼ਾਹੀ। ਉਹ ਕਿਸੇ ਮਕਾਨ ਚ ਨਹੀਂ ਰਹਿ ਰਹੀ, ਰਾਵਣ ਦੇ ਬਾਗ ਦੇ ਵਿੱਚ ਇੱਕ ਬਰੋਟੇ ਦਾ ਬੜਾ ਭਾਰਾ ਦਰਖਤ ਹੈ, ਉਹ ਇੰਨਾ ਭਾਰੀ ਹੈ ਕਿ ਉਹਦੀਆਂ ਜੜ੍ਹਾਂ ਦੇ ਨਾਲ ਕਮਰੇ ਹੀ ਬਣੇ ਹੋਏ ਨੇ, ਉਹਦੇ ਵਿੱਚ ਰਹਿੰਦੀ ਆ, ਤੇ ਹੈ ਕਲੰਕ ਬਿਨਾ ਕਹਿੰਦੇ ਜੀਵਤਾ ਹੈ। ਇਹ ਇੱਕ ਬੜਾ ਭਾਰੀ ਸਵਾਲ ਹੈ, ਪਿਆਰ ਵਾਲਾ ਜਿਉਂਦਾ ਨਹੀਂ ਹੁੰਦਾ, ਬਹੁਤ ਔਖਾ ਹੈ ਪਿਆਰ ਵਾਲੇ ਨੂੰ ਜਿਉਣਾ। ਗੁਰੂ ਪੰਜਵੇਂ ਪਾਤਸ਼ਾਹ ਦਾ ਪੜ੍ਹੋ, ਮੇਰਾ ਮਨ ਲੋਚਾ ਗੁਰਗ੍ਰੰਥਾਂ ਆਪਾਂ ਤੂੰ ਵੀ ਪੜ੍ਹ ਲੈਂਦੇ ਹਾਂ ਨਾ, ਕਦੇ ਗਹਿਰਾ ਜਾ ਕੇ ਪੜ੍ਹਿਓ, ਜੇ ਸੀਨੇ 'ਚ ਲਗਨ ਲੱਗੀ ਹੋਈ ਹੈ, ਮੇਰਾ ਮਨ ਲੋਚਾ ਹੈ ਗੁਰਦਰਸ਼ਨ ਤਾਂ ਬਿਰਪ ਕਰੇ ਚਾਤਰ ਕੀ ਨਹੀਂ ਕਵਿਤਾ ਨਹੀਂ ਗਈ। ਉਹ ਬਦਲਾਵ ਕਰਦੇ ਸੀ, ਇਕੱਲੇ ਬਦਲਾਵ ਕਰਦੇ ਸੀ, ਬਦਲਾਵ ਕਰਦੇ ਸੀ। ਪੱਪੀ ਹੈ ਪੱਪੀ ਹੈ ਨੂੰ ਬੋਧ ਨਹੀਂ ਮਿਲਦੀ, ਮੀਂਹ ਪਈ ਜਾਂਦਾ, ਉਹ ਕਹਿੰਦਾ ਵੀ ਮੇਰੀ ਕਿਸਮਤ ਦਿੱਤਾ ਹੈ ਨਹੀਂ। ਕਹਿੰਦੇ ਲੰਘ ਨਹੀਂ ਰਹੇ ਕੋਈ ਦਿਨ ਮੇਰੇ, ਇੱਕ ਚਸਾ ਅੱਖ ਦਾ ਚਮਕਾ ਆ ਵੀ ਮੈਨੂੰ ਕਦੇ ਔਖਾ ਹੋਇਆ ਹੋਇਆ। ਇਹ ਐਕਸਟ੍ਰੀਮ ਹੈ ਪਿਆਰ ਦੀ, ਜਦੋਂ ਪਿਆਰ ਦੀ ਗੱਲ ਕਰਦੇ ਨੇ ਮਹਾਰਾਜ ਕਹਿੰਦੇ ਮੈਨੂੰ ਕੁਛ ਚੰਗਾ ਨਹੀਂ ਲੱਗ ਰਿਹਾ, ਨਾ ਕੱਪੜਾ ਚੰਗਾ ਲੱਗ ਰਿਹਾ, ਨਾ ਮੈਨੂੰ ਖਾਣਾ ਅੱਛਾ ਲੱਗ ਰਿਹਾ, ਨਾ ਮੈਨੂੰ ਰਾਤ ਨੂੰ ਨੀਂਦ ਆਉਂਦੀ ਹੈ, ਸਾਰੀ ਰਾਤ ਜਾਗਦੇ ਨਹੀਂ ਲੱਗ ਜਾਂਦੀ, ਸੀਨਾ ਖਿੱਚਣਾ ਨਹੀਂ ਖਾਧੀ, ਉਹ ਘਰ ਆਰਾਮ ਨਾ ਪੈਂਦੇ, ਨਿਉ ਵਾਲੇ ਨੈਣਾ ਕੀ ਨੀਂਦਰ ਦਿਨੇ ਰਾਤ ਪੈ ਪੈਂਦੇ, ਇੱਕੋ ਲਗਨ ਲਖੀ ਲੈ ਜਾਂਦੀ ਟੋਰ ਅਨੰਤ ਜਿਨ੍ਹਾਂ ਦੀ, ਬਸਲਾ ਉਰੇ ਮੁਕਾਮ ਨਾ ਕੋਈ ਚਾਲ ਪਏ ਮਿੱਤਰੇ। ਵੱਡੇ ਭਾਗਾਂ ਵਾਲਾ ਸੀ ਧੰਨਾ, ਬਹੁਤ ਭਾਗ ਵਾਲਾ, ਕਹਿੰਦੇ ਨੇ ਅਨਪੜ੍ਹ ਮੁੰਡਾ ਸੀਗਾ ਜੱਟਾਂ ਦਾ, ਨਿਗਰ ਭਾਗ ਸੀ ਉਹਦੇ, ਉਹਨੂੰ ਸੱਚੀ ਲਗਨ ਸੀ ਪਰਮੇਸ਼ੁਰ ਨੂੰ ਮਿਲਣ ਦੀ। ਬ੍ਰਾਹਮਣ ਨੇ ਠੱਗੀ ਕਰੀ, ਪੱਥਰ ਇੱਕ ਲਪੇਟ ਕਰਦੇ ਧੰਨੇ ਨੂੰ ਗੈਰ ਛਡਾਵੇ, ਨਾ ਉਦੋਂ ਧੰਨਵਾਦ ਕਰਿਆ, ਕਹਿੰਦਾ ਪੰਡਿਤ ਜੀ ਮੈਂ ਤੁਹਾਨੂੰ ਕੀ ਦੇਵਾਂ, ਸਭ ਤੋਂ ਅੱਛੀ ਗਏ ਕਪਲ ਗਊ ਉਹਦੇ ਕਿਲੇ 'ਤੇ ਬੰਨਿਆ ਹੋਇਆ, ਠੀਕ ਹੈ ਪੰਡਿਤ ਨੇ ਲੈ ਲਈ, ਲੇਕਿਨ ਉਹਦੇ 'ਚ ਕਿੰਨਾ ਐਕਸਟ੍ਰੀਮ 'ਤੇ ਪਿਆਰ ਸੀ, ਸਾਰੀ ਰਾਤ ਨਹੀਂ ਸੁੱਤਾ, ਨਲਾਇਆ ਨਲਾ ਕੇ
चौंकी ते रखिया, रोटी पानी बनाई, ठंडिया हो गया फिर बनाई, मक्खन पाया, दही लियाया, लस्सी लियाया। दो बज गए, रोंदा रहा, उची उची रोई जावे, बदनाम करी जावे, तुसी मेते खांदे क्यों नहीं। अखीर वो शक्ति जड़ी बड़ी बड़ी तपस्या दे नाल बस नहीं आउंदी, ना दाना ना आउंदी है, ना पढ़न पढ़ाउणा, ना अर्थ सिखणा। जे कोई कहे बिल्कुल शुद्ध बाणी पढ़, पढ़नी चाहीदी है शुद्ध, लेकिन प्यार दा मुकाबला नहीं है। प्यार दे विच तां अटियां सटियां गल्लां जिहड़ियां ने अटपटियां, ਉਹ ਕਿਹੜੀਆਂ ਹੁੰਦੀਆਂ ਸੀ ਵਿਚਾਰੇ ਨੂੰ ਗੱਲਾਂ, ਜਿਹੜਾ ਮੂੰਹ ਚ ਆਈ ਗੱਲ ਕਹੀ ਗਿਆ ਰੋਂਦਾ। ਨਤੀਜਾ ਕੀ ਹੋਇਆ, ਕਰੋੜਾਂ ਬ੍ਰਹਮੰਡਾਂ ਦਾ ਮਾਲਕ ਰੋਟੀ ਖਾਣ ਲੱਗ ਗਿਆ ਸਾਹਮਣੇ ਆ ਕੇ। ਪਿਆਰ ਦਾ ਕ੍ਰਿਸ਼ਮਾ ਉਹ, ਨਾਮਦੇਵ ਦਾ ਵੀ ਇਸ ਤਰ੍ਹਾਂ ਹੋਇਆ, ਬੇਣੀ ਭਗਤ ਵੀ ਇਸ ਤਰ੍ਹਾਂ ਹੋਇਆ। ਜੇ ਵਾਹਿਗੁਰੂ ਨਾਲ ਪਿਆਰ ਕਰਨਾ ਹੈ, ਤੁਸੀਂ ਸਾਰੀ ਸੰਗਤ ਬੈਠੇ ਹੋ, ਜੇ ਮਨ ਨਹੀਂ ਟਿਕਦਾ, ਇਹ ਸਵਾਲ ਨਹੀਂ ਪੈਦਾ ਹੋਇਆ ਕਰਦਾ। ਇਹ ਨਾ ਕਹੋ ਸੰਤਾਂ ਨੂੰ ਮਨ ਨਹੀਂ ਟਿਕਦਾ, ਉਹਨਾਂ ਨੂੰ ਕਹੋ ਮੈਨੂੰ ਪਿਆਰ ਨਹੀਂ ਹੈ ਰੱਬ ਦਾ, ਮੇਰੇ ਅੰਦਰ ਪਿਆਰ ਪੈਦਾ ਨਹੀਂ ਹੋ ਸਕਿਆ, ਮਹਾਂਪੁਰਸ਼ ਕਿਰਪਾ ਕਰੋ। ਉਸੇ ਪਿਆਰ ਹੋ ਗਿਆ ਫਿਰ ਤਾਂ ਸਵਾਲ ਹੀ ਨਹੀਂ ਹੁੰਦਾ ਕੋਈ, ਫਿਰ ਤਾਂ ਖਿੱਚਿਆ ਖਿੱਚਿਆ ਹੋਇਆ ਕਰਦੀ ਹੈ। ਇੱਥੇ ਤੱਕ ਹੈ ਵੀ ਜਿਉਂਦਾ ਵੀ ਨਹੀਂ ਰਹਿੰਦਾ ਆਦਮੀ, ਬਹੁਤ ਔਖਾ ਹੋ ਜਾਂਦਾ। ਦੁਨੀਆਦਾਰੀ ਦਾ ਪਿਆਰ ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਜੀ ਬਠਿੰਡੇ ਦੇ ਬੁਰਜ ਵਿੱਚ ਪਏ ਨੇ ਕਿਲੇ ਨੇ, ਉੱਥੇ ਇੱਕ ਬਲੋਚ ਆ ਗਈ, ਬਲੋਚਾਂ ਦਾ ਕਾਫਲਾ ਆ ਗਿਆ। ਇੱਕ ਬਲੋਚ ਦਾ ਗਲਾ ਬੜਾ ਵਧੀਆ ਸੀ, ਰੋਟੀ ਪਾਣੀ ਖਾ ਕੇ ਉਸ ਗਾਉਣ ਲੱਗ ਗਿਆ। ਗਾਉਂਦਾ ਰਿਹਾ, ਮਹਾਰਾਜ ਉੱਠ ਕੇ ਬੈਠ ਗਏ। ਸੇਵਾਦਾਰ ਨੇ ਕਿਹਾ ਵੀ ਮਹਾਰਾਜ ਨੂੰ ਡਿਸਟਰਬ ਕਰ ਦਿੱਤਾ ਇਹਨੇ। ਸਵੇਰੇ ਮਹਾਰਾਜ ਜੀ ਨੇ ਕਿਹਾ ਵੀ ਜਿਹੜਾ ਗਾਉਂਦਾ ਸੀ ਨਾ ਉਹਨੂੰ ਸਾਡੇ ਕੋਲ ਲਿਆਓ। ਸਿੰਘ ਆਏ, ਉਹਨਾਂ ਨੇ ਕਿਹਾ ਵੀ ਹੁਣ ਪਤਾ ਲੱਗੂ ਇਹਨੂੰ। ਵਿਚਾਰੇ ਨੂੰ ਫੜ ਲਿਆ, ਡਰਾਇਆ, ਫੜ ਫੜ ਕੇ ਗੁਰੂ ਸਾਹਿਬ ਕੋਲੇ, ਕਹਿੰਦੇ ਤੁਹਾਨੂੰ ਅਸੀਂ ਕਦ ਕਿਹਾ ਸੀ ਵੀ ਐਂ ਬਾਹ ਮਰੋੜ ਕੇ ਲਿਆਓ ਸਾਡੇ ਕੋਲ, ਛੱਡੋ ਇਹਨਾਂ ਦੀ ਬਾਹ। ਕਹਿੰਦੇ ਲੈ ਵੀ ਪ੍ਰੇਮੀਆਂ, ਅਸੀਂ ਤੇ ਤੋਂ ਰਾਤ ਵਾਲੀ ਫੇਰ ਸੁਣਨੀ ਹੈ। ਸਿੰਘਾਂ ਨੂੰ ਹੁਕਮ ਹੋ ਗਿਆ ਵੀ ਇਕੱਠੇ ਹੋ ਜਾਓ ਸਾਰੇ। ਉਹ ਸੁਣਾਉਣ ਲੱਗ ਗਏ, ਉਹ ਸੁਣਾਵੇ ਨਾ ਡਰਦਾ ਮਾਰਿਆ। ਫਿਰ ਫੈਸਲਾ ਮਹਾਰਾਜ ਨੇ ਕਿਹਾ ਅੱਛਾ ਅਸੀਂ ਕਨਾਤ ਧਾਰ ਲੈਂਦੇ ਹਾਂ, ਅਸੀਂ ਕਾਹਨੂੰ ਸੁਣਾ ਦੇ। ਕਹਿੰਦਾ ਮਹਾਰਾਜ ਇਹਨਾਂ ਨੂੰ ਸੁਣਾ ਦੂ। ਉਹ ਸਿੰਘ ਸੁਣਨੇ ਨਾ, ਕਹਿੰਦੇ ਕੱਚੀ ਬਾਣੀ ਬੋਲਦਾ ਹੈ, ਕੱਚੀ ਬਾਣੀ ਬੋਲਦਾ। ਉਹ ਗਿਣਤੀਆਂ 'ਚ ਪੈ ਗਏ। ਉਹ ਜਿਹੜਾ ਉਹਨੇ ਪਿਆਰ ਦੇ ਨਾਲ ਮਾਰੂ ਥਲ ਦੇ ਵਿੱਚ ਪੁੱਜ ਗਈ ਸੀ, ਉਹਦਾ ਤਾਂ ਧਿਆਨ ਨਾ ਦਿੱਤਾ। ਉਹ ਆਹੀ ਕਰੀ ਜਾਣ ਕੱਚੀ ਬਾਣੀ, ਕੱਚੀ ਬਾਣੀ। ਜਦੋਂ ਗਾਹ ਹਟਿਆ, ਮਹਾਰਾਜ ਨੇ ਪਰਦਾ ਚੁਕਾ ਤਾ, ਉਹਨਾਂ ਨੇ ਜਦੋਂ ਹੀ ਕਹਿਤਾ, ਕਹਿੰਦੇ ਮਹਾਰਾਜ ਕੱਚੀ ਬਾਣੀ ਹੈ। ਕਹਿੰਦੇ ਕੁਝ ਸਮਝਿਆ ਨਹੀਂ ਇਹਦੇ 'ਚ, ਸੱਸੀ ਨੂੰ ਕਿੰਨਾ ਪਿਆਰ ਸੀ। ਉਹ
ਪੁੱਜ ਗਈ ਪਿੱਛੇ ਨਹੀਂ ਮੁੜੀ। ਜਾਣਦੀ ਸੀ ਵੀ ਮੈਂ ਇੱਥੇ ਪੁੱਜੂਗੀ ਦੁਪਹਿਰਾ ਹੋਏ ਤੇ ਪਾਣੀ ਪੀਣ ਨੂੰ ਨਹੀਂ ਮਿਲਦਾ ਤੇ ਮੈਂ ਮਰ ਜੂ। ਕਹਿੰਦੇ ਸਿੰਘੋ ਦੇਖੋ ਪਿਆਰ ਦੀ ਗੱਲ, ਤੁਸੀਂ ਥੋੜ੍ਹੇ ਜਿਹੇ ਦਿਨਾਂ ਬਾਅਦ ਕਹਿ ਦਿੰਦੇ ਹੋ ਮੈਂ ਜੀ ਘਰ ਨੂੰ ਜਾਣਾ, ਮੈਨੂੰ ਛੁੱਟੀ ਦੇ ਦਿਓ। ਇਤਿਹਾਸ ਲਿਖਿਆ ਹੋਇਆ ਕਾਲੀਆਂ ਸਲੈਣੀਆਂ ਕਰੋਟੀਆਂ, ਉਹਨਾਂ ਦੇ ਪਿੱਛੇ ਤੁਸੀਂ ਗੁਰੂ ਨੂੰ ਛੱਡ ਕੇ ਨੱਠ ਗਏ ਤੇ ਗੁਰੂ ਨਾਲ ਤੁਹਾਡਾ ਕੀ ਪਿਆਰ ਹੋਇਆ? ਗੁਰੂ ਆਪ ਕਹੇ ਵੀ ਘਰ ਦੀ ਖਬਰ ਲੈ ਜਾ ਕੇ, ਇਹ ਨਹੀਂ ਵੀ ਗੁਰੂ ਨੂੰ ਕਹੋ ਸੀ ਮੈਂ ਜਾਣਾ ਜੀ ਘਰ ਨੂੰ, ਇਹ ਨਹੀਂ ਪਿਆਰ ਹੋਇਆ ਕਰਦਾ। ਸੋ ਇਸ ਤਰ੍ਹਾਂ ਪਿਆਰ ਦੀ ਮਿਸਾਲਾਂ ਭਾਈ ਗੁਰਦਾਸ ਜੀ ਨੇ ਵੀ ਦਿੱਤੀਆਂ ਵੀ ਦੁਨਿਆਵੀ ਪਿਆਰ ਦੇ ਵਿੱਚ ਇੰਨੀ ਚੀਜ਼ ਹੈ, ਜਿਹੜਾ ਵਾਹਿਗੁਰੂ ਨੂੰ ਪਿਆਰ ਕਰੇ ਉਹ ਤਾਂ ਪਰਮੇਸ਼ਰ ਮਿਲ ਜਾਂਦਾ। ਸੋ ਪਿਛਲੇ ਸਾਲ ਵੀ ਆਪਾਂ 4 ਦਿਨ ਲਗਾਤਾਰ ਸੁਣਦੇ ਰਹੇ, 5ਵੇਂ ਦਿਨ ਕਿੰਨਾ ਵਿਰਾਗ ਪੈਦਾ ਹੋਇਆ, ਨਾ ਮੇਰੇ ਤੋਂ ਸੰਭਲਿਆ ਗਿਆ ਨਾ ਸਾਧੂ ਸਿੰਘ ਜੀ, ਵੇਦ ਭਾਰਤੀ ਜੀ ਉੱਠ ਕੇ ਆ ਗਏ, ਸੰਗਤ ਤੋਂ ਸਾਂਭਿਆ ਹੀ ਨਾ ਗਿਆ। ਇਹ ਸਭ ਤੋਂ ਸਖਾਲਾ ਸਾਧਨ ਹੈ ਜੇ ਪਿਆਰ ਹੈ ਹਿਰਦੇ 'ਚ। ਇਹ ਬੰਦਾ ਕਹਿ ਨਹੀਂ ਸਕਦਾ ਜੀ ਮੈਨੂੰ ਤਾਂ ਜਾਗ ਨਹੀਂ ਆਉਂਦੀ, ਉੱਠ ਕੇ ਬੈਠ ਜੂਗਾ, ਪਰਮੇਸ਼ਰ ਨਾਲ ਜੁੜੇਗਾ। ਪਿੰਨੀ ਰਹਿਣ ਵਾਲੀ ਹੈ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ, ਜਿਨ੍ਹਾਂ ਨੇ ਰਾਮ ਨੂੰ ਪਿਆਰ ਕਰਿਆ ਉਹ ਜਾਗਦੇ। ਪਿਆਰ ਦੀ ਬਾਤ ਮਹਾਰਾਜ ਨੇ ਫੇਰ ਲਿਆਂਦੀ ਤੇ ਪਿਆਰ ਦੀ ਗੱਲ ਕਰਦਿਆਂ ਗਿਆ ਸੀ ਉਹ ਮਛਲੀ ਬਿਨ ਪਾਣੀ ਹੈ ਕਿਉਂ ਜੀਵਨ ਪਾਵੈ, ਅਸੀਂ ਤਾਂ ਗਿਆ ਤੂੰ ਸੰਤ ਜਨਾ ਹਰਪ੍ਰੀਤ ਹੈ ਦੇਖ ਦਰਸ ਗੱਲ। ਜੇ ਪਿਆਰ ਹਿਰਦੇ 'ਚ ਪੈਦਾ ਹੋ ਜਾਏ ਸਖਾਲੇ ਤੋਂ ਸਖਾਲਾ ਰਸਤਾ ਹੈ, 1, 2, 4 ਨਹੀਂ ਲੱਖਾਂ ਦੀ ਤਦਾਦ 'ਚ ਲੰਘ ਜਾਂਦੇ ਆਪਣੇ ਗੁਰੂ ਦੇ ਦੇਸ਼ ਪਹੁੰਚ ਜਾਣਗੇ। ਇੱਧਰੋਂ ਅੱਖ ਨੀਚਾ ਗਏ ਉੱਧਰ ਗੁਰੂ ਦਾ ਗੁਰੂ ਦੀ ਸਵਾਰੀ ਤਿਆਰ ਖੜੀ ਹੋ। ਜੇ ਪਿਆਰ ਹੀ ਨਹੀਂ ਪਾਇਆ ਫਿਰ ਦੱਸੋ ਕੀ ਹੋਵੇ। ਪਿਆਰ ਦੀ ਐਸੀ ਹੈ ਕਰਾਮਾਤ, ਪਿਆਰ ਵਾਲਾ ਜਦੋਂ ਸਰੀਰ ਛੱਡਦਾ ਹੈ ਸਿੱਧਾ ਆਪਣੇ ਇਸ਼ਟ ਕੋਲ ਜਾਂਦਾ। ਦੂਸਰਾ ਹੈ ਫਿਰ ਦਰਸ਼ਨੇ ਦਰਸ਼ਨ ਨੇ ਤੇ ਸਗਾਲਾ ਪਿਆਰ ਹੈ ਸੰਤ ਦਾ, ਸੰਤ ਪੂਰਾ ਹੋਣਾ ਚਾਹੀਦਾ, ਅਧੂਰਾ ਨਹੀਂ ਹੋਣਾ ਚਾਹੀਦਾ, ਗਿਣਤੀ ਮਿਣਤੀ ਨਹੀਂ ਚਾਹੀਦੀ, ਉਹਨੂੰ ਵੀ ਸੋਝੀ ਹੋਣੀ ਚਾਹੀਦੀ ਹੈ ਵੀ ਪਿਆਰ ਕੀ। ਕੱਲ ਮੈਂ ਬੇਨਤੀ ਕਰੀ ਸੀ ਮਹਾਰਾਜ ਜੀ ਨੂੰ ਦੇਖਦੇ ਹੀ ਜਾਂ ਦਰਸ਼ਨ ਕਰੇ ਦੂਜੀਆਂ ਗੱਲਾਂ ਤਾਂ ਅੱਡ ਰਹਿੰਦੀਆਂ ਵੀ ਉਹਨਾਂ ਨੇ ਮੈਨੂੰ ਪੁੱਛਿਆ ਤੂੰ ਕੌਣ ਹੈ, ਇਹਨਾਂ ਗੱਲਾਂ ਤੋਂ ਨਹੀਂ ਸੀ ਮੈਂ ਪ੍ਰਭਾਵਿਤ ਹੋਇਆ। ਮੈਂ ਫਿਲਾਸਫੀ ਤਾਂ ਕੀ ਲੈਣਾ ਸੀ, ਜੇ ਉਹਨਾਂ ਨੇ ਕਹਿਤਾ ਤੂੰ ਆਤਮਾ ਇਹਦੇ ਨਾਲ ਮੇਰਾ ਕੀ ਸਮੱਸਿਆ ਬਣਦਾ। ਉਹਦੇ ਉਹ ਦੇਖਦੇ ਹੀ 45 ਮਿੰਟ ਬਿਠਾ ਲਿਆ, ਉਹਦੇ ਬਾਅਦ ਅਸੀਂ 2 ਦਿਨ ਦੀਵਾਨ ਸੁਣਿਆ। ਉਹਦਾ ਦ੍ਰਿਸ਼ ਸੀ ਉਹਨਾਂ ਦਾ ਨੇਤਰਾਂ ਦਾ ਦੇਖਣ ਦਾ ਅਤੇ ਬਾਤ ਕਰਨ ਦਾ ਉਹ ਪਿਆਰ ਵਿੱਚ ਬਦਲ ਗਿਆ। ਮੁੜ ਕੇ ਕਮਲੇ ਵਾਲੀਆਂ ਗੱਲਾਂ ਮੈਂ ਸ਼ੁਰੂ ਕਰਤੀਆਂ, ਖੇਤੀ ਕਰਦੇ ਸੀ, ਕਿਆਰਾ ਰੱਖ ਲੈਣਾ ਇਸ ਵੇਲੇ ਵੀ ਹੁਣ ਸਾਰੇ ਤੁਰਨ ਨੂੰ ਤਿਆਰ ਹੋ ਗਏ। ਦੂਰ ਸੀ ਸਾਡੇ ਖੇਤ ਇਕੱਲੇ ਇਕੱਲੇ 12 ਕਿਲੋਮੀਟਰ ਦਾ ਦੂਰੀ ਆ, 35,000 ਏਕੜ ਦੀ ਹੈਗਾ ਉਹਦਾ, ਸਾਰਿਆਂ ਨੇ ਤੁਰ ਪੈਣਾ, ਮੈਂ ਕਿਆਰਾ ਰੱਖ ਲੈਣਾ ਪਹਿਲਾਂ ਹੀ ਉੱਠ ਕੇ, ਮੇਰੇ ਕੋਲ ਨਵਾਂ ਕਿਆਰਾ ਨਾ ਰੱਖ, ਨਹੀਂ ਕੰਮ ਨਿਬੜੂਗਾ। ਉਹਨਾਂ ਨੂੰ ਕਹਿਣਾ ਚਲੋ ਮੈਂ ਆਇਆ ਬਸ, ਕਿਰਪਾ ਦੱਬ ਦੇਣਾ ਉੱਥੇ ਕਣਕ 'ਚ
पूरे छूट लागे नाले सब पहुंच जा। महापुरुषा ने कहा भी इन्हू रोके हो ना कोई, कहने जो रोकया ना रो रो मर जूगा। इस तरह प्यार पै गया, बहुत चंगा नहीं सीगा, उन्हां दा विरध हो गया, हाथ हो गया कि मैनू गलतियां गुलतियां दे रोक दे बचाउंदे रहे। जद भी गल करन कहण बरिया तेरियां गल्लां करी जांदे ने महाराज, वो खिंच पै गई, महाराज शरीर छड गए। श्री मेरे नाल हरिंदर सिंह होनी सीगे, राणे साहब नूं असीं चल पए बस लै गए। मां जहान दी लाली मैं, मेरा रोना ना बंद होवे, रोई जावां रोई जावां। रिश्तेदार पहले चढ़ाई कर चुके सी क्लोज, मैं रोंदा ही नहीं। बापू जी चढ़ाई करे मैं रोया ही नहीं, बेबे चढ़ाई करी मैं रोया ही नहीं, भरा चढ़ाई करिया जवान मैं रोया ही नहीं। वो मैं तो सह ना हो, एक साल मैनू रोंदे नूं लग गए। जद कल्ला होवां रोवां, खेत च कल्ला होवां, दफ्तर च कल्ला होवां, कल्ला तुरिया जांदा होवां रोणा। ਇਹ ਨਹੀਂ ਵੀ ਤੁਸੀਂ ਚਲੇ ਗਏ, ਸੁਣਨ ਲੱਗਣੀ ਮੈਨੂੰ ਵੀ ਸੁਣਨਾ ਹੋ ਗਿਆ, ਰਿਹਾ ਨਹੀਂ ਕੁਛ ਮੇਰਾ। ਤੋ ਪਿਆਰ 25 ਸਾਲ ਤੋਂ ਉੱਤੇ ਉਵੇਂ ਜਿਵੇਂ ਪਿਆਰ ਨਵਾਂ ਨਰੋਆ, ਪਿਆਰ ਨਹੀਂ ਨਾ ਪੁਰਾਣਾ ਹੁੰਦਾ ਕਦੇ ਵੀ, ਸੱਚ ਪੁਰਾਣਾ ਨਾ ਸੀ ਹੈ, ਪਿਆਰ ਵਾਹਿਗੁਰੂ ਦਾ ਰੂਪ ਹੈ। ਤੇ ਮੈਂ ਇਸੇ ਕਰਕੇ ਗੱਲ ਕਹੀ ਸੀ ਵੀ ਮੈਂ ਵਿਚਾਲਿਆ ਇੱਕ ਹਾਰ ਹੈ ਇੱਕ ਪਾਰ ਹੈ, ਪਾਰ ਵਾਲੇ ਦਾ ਕਿਹਾ ਮੈਂ ਮੰਨਣਾ ਹਰ ਹਾਲਤ ਚ, ਪੁਰਾਣ ਵਾਲੇ ਦੇ ਮੈਂ ਮਾਫ਼ੀ ਮੰਗ ਲੂੰ ਕਿਉਂਕਿ ਇਹਨਾਂ ਨੇ ਵੀ ਆਏ ਜਾਣਾ ਉੱਤੇ ਹੌਲੀ ਹੌਲੀ। ਜਿਹੜਾ ਪਰਮੇਸ਼ੁਰ ਦੇ ਰਾਹ ਤੁਰ ਗਿਆ ਉਹਨੇ ਸੱਚਖੰਡ ਚ ਆਉਣਾ ਹੀ ਹੈ, ਗੁਰੂ ਨਾਨਕ ਦੀ ਦਰਗਾਹ ਚ ਆਉਣਾ। ਕਈ ਵਾਰੀ ਮੈਂ ਸੰਗਤ ਨੂੰ ਸਾਰੀ ਨੂੰ ਕਿਹਾ ਵੀ ਤੁਸੀਂ ਇੱਕ ਗੱਲ ਦਿਮਾਗ ਚੋਂ ਕੱਢ ਦਿਓ, ਜਿੰਨੇ ਤੁਸੀਂ ਬੈਠੇ ਹੋ ਜੇ ਮੰਤਰ ਰਿਹਾ ਲਿਆ ਹੋਇਆ ਗੁਰੂ ਦਾ, ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਦੇ ਹੋ, ਕਿਸੇ ਪੂਰਨ ਮਹਾਂਪੁਰਸ਼ ਨੂੰ ਪਿਆਰ ਕਰਦੇ ਹੋ, ਮਹਾਂਪੁਰਸ਼ ਵੀ ਗੁਰੂ ਨਾਨਕ ਦਾ ਹੀ ਰੂਪ ਹੁੰਦੇ ਨੇ, ਸੰਤ ਅਨੰਤ ਅੰਤਰਨਾ। ਤੁਸੀਂ ਕਦੇ ਵੀ ਧਰਮ ਰਾਜ ਦੇ ਨਹੀਂ ਜਾਓਗੇ, ਕਿਉਂਕਿ ਬਾਣੀ ਵਿੱਚ ਧਰਮ ਰਾਜ ਦਾ ਹਕੂਕ ਖੋਲਿਆ ਗੁਰੂ ਨਾਨਕ ਸਾਹਿਬ ਨੇ, ਹੱਕ ਖੋਲਿਆ, ਪਹਿਲੇ ਸ਼ਾਸਤਰਾਂ 'ਚ ਨਹੀਂ ਹੈ। ਉਹ ਤਾਂ ਜਾਣਾ ਹੀ ਪੈਂਦਾ ਸੀ, ਬੜੇ ਬੜੇ ਪੁੰਨੀ ਦਾਨੀ ਸਭ ਜਾਂਦੇ ਸੀ, ਲੇਕਿਨ ਜਿਹੜੇ ਗੁਰੂ ਧਾਰਨ ਕਰ ਲਿਆ ਉਹਦੇ ਬਾਰੇ ਹੁਕਮ ਹੈ, ਧਰਮ ਰਾਜ ਨੂੰ ਹੁਕਮ ਹੈ, ਮੈਂ ਸੱਚਾ ਧਰਮ ਵਿਚਾਰ, ਤੂੰ ਸੱਚਾ ਧਰਮ ਦੇ ਵਿਚਾਰ ਕਰ, ਦੂਜੇ ਪਾਏ ਦੁਸ਼ਟ ਆਤਮਾ ਇਹ ਤੇਰੀ ਸਰਕਾਰ। ਜਿਹੜੇ ਨਗੁਰੇ ਪੁਰਸ਼ ਨੇ ਮਾੜੇ ਕੰਮ ਕਰਦੇ ਆ, ਚੁਗਲੀਆਂ ਕਰਦੇ ਨੇ, ਬੇਈਮਾਨੀਆਂ ਕਰਦੇ ਆ, ਧੱਕੇ ਕਰਦੇ ਨੇ, ਗੁਰਮਤ ਦੇ ਅਸੂਲਾਂ ਤੇ ਨਹੀਂ ਚੱਲਦੇ, ਵਗੜਾ ਕਰਦੇ ਨੇ, ਉਹ ਤਾਂ ਬਈ ਤੈ ਦਿੱਤੇ ਤੈਨੂੰ। ਜਿਹੜੇ ਅਧਿਆਤਮੀ ਹਰਗੁਣ ਤਾਸ, ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਦੇ ਨੇ, ਫਿਰ ਬੈਠ ਕੇ ਵਾਹਿਗੁਰੂ ਮੰਤਰ ਦਾ ਜਾਪ ਕਰਦੇ ਨੇ, ਬਾਣੀ ਪੜ੍ਹਦੇ ਨੇ, ਅਧਿਆਤਮੀ ਹਰਗੁਣ ਤਾਸ ਨਿਤ ਉੱਠ ਜਬੇ ਮਰਾਰ ਤੇ ਵਾਹਿਗੁਰੂ ਦਾ ਜਾਪ ਕਰਦੇ ਨੇ। ਮਹਾਰਾਜ ਕਹੇ ਤਿਲਕੀ ਸੇਵਾ ਧਰਮ ਰਾਜ ਖਰੇ, ਉਹਨਾਂ ਦੀ ਸੇਵਾ ਕਰਨੀ ਹੈ ਧਰਮ ਰਾਜੇ ਧਨ ਸਵਾਰਨ ਹਾਰ ਇਹ
ਐਵੇਂ ਦਿਲ ਲਾਉਣ ਵਾਲੀ ਬਾਤ ਨਹੀਂ ਹੈ। ਜੋ ਸਾਧੂ ਦਾ ਬਚਨ ਹੁੰਦਾ, ਸੂਰਜ ਚੰਦਰਮਾ ਸਾਰੇ ਨਾਸ ਹੋ ਜਾਣ, ਸੰਤਾਂ ਦਾ ਬਚਨ ਨਾ ਕਦੇ ਵੀ ਟਲੇਗਾ। ਗੁਰੂ ਨਾਨਕ ਸਾਹਿਬ ਦੇ ਬਚਨ ਨੂੰ ਟਾਲਣ ਦੀ ਕਿਸੇ ਨੂੰ ਸ਼ਕਤੀ ਨਹੀਂ ਹੈ, ਕਿਉਂਕਿ ਉਹ ਆਪ ਪਰਮੇਸ਼ਰ ਸੀ। ਉਹ ਜੇ ਏਡਾ ਬੜਾ ਪਿਆਰਾ ਮਿਲ ਜਾਵੇ, ਉਹਦਾ ਆਸਰਾ ਮਿਲ ਜਾਵੇ, ਉਹਦੀ ਧਿਰ ਮਿਲ ਜਾਵੇ ਤੇ ਮਾਣ ਮਿਲ ਜਾਵੇ ਉਹਦੇ ਵੱਲੋਂ, ਫੇਰ ਤਾਂ ਸਾਥ ਜੀ ਆਪਾਂ ਪੱਗ ਵਾਲੇ ਹੋ ਗਏ ਨਾ। ਪਰ ਇਹਦੇ ਚ ਇੱਕ ਸ਼ਰਤ ਪੂਰੀ ਕਰਨੀ ਪੈਂਦੀ ਹੈ, ਲੋਕ ਕਟੰਬ ਸਭੋ ਤੇ ਤੋੜ ਹੈ ਤੋ ਆਪਣੇ ਬੇਟੀ ਆਵੇ। ਨਾਮਦੇਵ ਜੀ ਕਹਿੰਦੇ ਨੇ ਬੀਬੀ ਤੈਂ ਤੈਨੂੰ ਦੱਸਦਾ ਦਿੱਤਾ ਮੈਂ ਵੀ ਬੇਟੀ ਸਾਰੇ ਸਮਾਇਆ ਹੋਇਆ, ਨੇੜੇ ਤੋਂ ਨੇੜੇ ਹੈ, ਸਾਹ ਦੇ ਵਿੱਚ ਵੀ ਹੈ, ਅੱਖਾਂ ਦੇ ਵਿੱਚ ਵੀ ਹੈ। ਕੋਈ ਨਹੀਂ, ਜੋ ਹੁਣ ਮੈਨੂੰ ਬੁਲਾਉਣ ਲੱਗ ਲਿਆ ਮੈਂ ਬੋਲੀ ਜਾਣਾ। ਗੁਰੂ ਸਾਹਿਬ ਵੀ ਤਾਂ ਹੈਗੇ, ਇਹਨੂੰ ਸਮਝਦਾ ਹੀ ਨਹੀਂ, ਮੇਰੇ ਮਾਲਕ ਵੀ ਤਾਂ ਕੋਲੇ ਬੈਠਾ। ਲੋਕ ਕਟੰਬ ਸਬੂਤ ਹੈ ਤੁਹਾਡੇ, ਆਹ ਗੱਲ ਸਭ ਤੋਂ ਔਖੀ ਹੈ। ਨਾ ਤਾਂ ਅਸੀਂ ਲੋਕ ਤੋਂ ਤੋੜ ਸਕਦੇ ਹਾਂ, ਨਾ ਕਟੰਬ ਤੋਂ ਤੋੜ ਸਕਦੇ ਹਾਂ, ਉਹਦੇ ਮੋਹ ਵਿੱਚ ਗੁਲਤਾਰ ਹੋ ਜਾਂਦੇ ਹਾਂ। ਅਤੇ ਪਰਮੇਸ਼ਰ ਦੇ ਪਿਆਰ ਦਾ ਜਿਹੜਾ ਦਰਜਾ ਨਾ, ਉਹ ਅਣਗੌਲਿਆ ਜਿਹਾ ਹੋ ਜਾਂਦਾ, 5% ਹੀ ਰਹਿ ਜਾਂਦਾ। ਕਹਿੰਦਾ ਨਾ ਬੀਬੀ ਐਂ ਨਹੀਂ ਆਉਣੇ ਹੁਣ, ਜੇ ਤਾਂ ਛੱਪੜ ਬਣਾਉਣਾ ਹੈ ਤਾਂ ਫਿਰ ਆਹ ਕੰਮ ਤੈਨੂੰ ਕਰਨਾ ਪੈਣਾ, ਤੈਨੂੰ ਨਿਰਾ ਉਹਦੇ ਨਾਲ ਪਿਆਰ ਕਰਨਾ ਪੈਣਾ, ਫਿਰ ਤੂੰ ਚਾਹੇ ਛੱਪੜ ਬਣਾ ਲੈ, ਚਾਹੇ ਜਿਹੜਾ ਕੁਛ ਕਰਨਾ ਕਰ। ਸੋ ਇਸ ਤਰ੍ਹਾਂ ਸਾਧਕ ਜੀ ਪਿਆਰ ਜੋਰੀ ਨਹੀਂ ਲੱਗਿਆ ਕਰਦਾ, ਜੇ ਕੋਈ ਕਹੇ ਵੀ ਮੈਂ ਇਹਦੇ ਨਾਲ ਪਿਆਰ ਕਰਨ ਬਿਲਕੁਲ ਨਹੀਂ ਲੱਗਦਾ, ਇਹ ਤਾਂ ਦਾਤ ਹੈ ਵਾਹਿਗੁਰੂ ਦੀ, ਆਪਣਾ ਲਾਇਆ ਪਿਰਮ ਨਾਲ ਲੱਗ ਗਈ ਜੇ ਲੋਚਿਆ ਸਭ ਕੁਛ, ਇਹ ਪਿਰਮ ਪਿਆਲਾ ਖਸਮ ਦਾ ਜੈ ਭਾਵੇ ਤੈਨ, ਇਹ ਤਾਂ ਵਾਹਿਗੁਰੂ ਦੀ ਦਾਤ ਹੈ। ਪਰ ਹੁੰਦਾ ਜਿਵੇਂ ਹੁਣ ਪਿਆਰ ਹੈ ਤੁਹਾਡੇ ਅੰਦਰ, ਇਹਨਾਂ ਨੂੰ ਕਨਵਰਟ ਕਰ ਲੈਣਾ। ਮੇਰਾ ਸਰੀਰ ਤਾਂ ਰਹਿਣਾ ਨਹੀਂ, ਗੁਰੂ ਨਾਨਕ ਸਾਹਿਬ ਨੇ ਕਿਤੇ ਜਾਣਾ ਨਹੀਂ, ਉਹੀ ਸਾਡੇ ਮਹਾਤਮਾ ਨੇ, ਉਹੀ ਸਾਡਾ ਰੱਬ ਹੈ। ਅਤੇ ਬਹੁਤੇ ਅਸੀਂ ਰੱਬ ਦੇ ਚੱਕਰ 'ਚ ਕੀ ਪੈਣਾ, ਗਿਆਨੀਆਂ ਦਾ ਰੱਬ ਤਾਂ ਸੈਟਿਸਫਾਈ ਨਹੀਂ ਕਰਦਾ, ਉਹ ਤਾਂ ਸ਼ਾਂਤੀ ਨਹੀਂ ਆਉਂਦੀ। ਜਿਹੜਾ ਗੁਰੂ ਨਾਨਕ ਸਾਹਿਬ ਵਰਗਾ ਰੱਬ ਹੈ ਉਹਦੇ ਨਾਲ ਪਿਆਰ ਆਉਂਦਾ, ਉੱਥੇ ਰੋ ਵੀ ਪਵਾਂਗੇ, ਉਹ ਬਰਾ ਵੀ ਦਿੰਦਾ, ਉਹਦੀ ਜਾਣ ਪਛਾਣ ਵੀ ਹੈ ਸਾਨੂੰ। ਚਲੋ ਉਦੋਂ ਵੀ ਹੇਠਾਂ ਆ ਜਾਓ, ਮਹਾਂਪੁਰਸ਼ ਦਾ ਪਿਆਰ ਜਿਹੜਾ ਹੈ ਉਹ ਉਵੇਂ ਹੀ ਕਰਦਾ ਜਿਵੇਂ ਜਿਉਂਦਾ ਕਰਦਾ ਹੁੰਦਾ। ਸੋ ਇਹ ਸਾਰਿਆਂ ਨਾਲੋਂ ਮਹਾਰਾਜ ਨੇ ਕਿਹਾ, ਸਾਚ ਕਹੋ ਸੁਣ ਲਿਓ ਸਵੈ, ਜਿਨ ਪ੍ਰੇਮ ਕੀ ਉਹ ਤਿੰਨ ਹੀ ਬਰਫ ਪਾਏ। ਜੇ ਮਨ ਨਹੀਂ ਟਿਕਦਾ ਪਿਆਰ ਚ ਆ ਜਾਓ, ਮਨ ਕਿੱਥੇ ਜਾਣਾ। ਸੋ ਇਹ ਹੀ ਬੜਾ ਫਲ ਹੈ ਸਾਰਿਆਂ ਨਾਲੋਂ, ਸਾਰੇ ਮਹਾਂਪੁਰਸ਼ ਚਲਾ ਰਹੇ ਨੇ, ਬਾਕੀ ਵੀ ਸਰੀਰ ਉਹ ਬਰੀਥ ਦਵਾਈ ਜਿਹੜਾ ਮੇਰਾ ਇਲਾਜ ਹੈ ਨਾ, ਉਹ ਸਖ਼ਤ ਹੈ ਥੋੜ੍ਹਾ। ਦਵਾਈ ਤਾਂ ਬਹੁਤ ਸੰਭਲ ਕੇ ਦੇ ਰਹੇ ਨੇ, ਡਾਕਟਰਾਂ ਨੂੰ ਪਤਾ ਚੰਗੀ ਤਰ੍ਹਾਂ ਦੇ ਨਾਲ ਵੀ ਇਹ ਸਖ਼ਤ ਦਵਾਈ ਨਹੀਂ ਦੇਣੀ। ਉਹ ਦਵਾਈ ਦਾ ਸੁਭਾਅ ਇਹ ਹੈ ਜਾਂ ਤਾਂ ਉਹ ਕਿਡਨੀ 'ਤੇ ਪੈ ਜਾਂਦੀ ਹੈ, ਜਾਂ ਜਿਗਰ 'ਤੇ ਪੈ ਜਾਂਦੀ ਹੈ, ਕਿਸੇ ਅੰਗ 'ਤੇ ਵੀ ਪੈ ਸਕਦੀ ਹੈ। ਉਹਨੂੰ ਸਾਈਡ ਇਫੈਕਟ ਕਹਿੰਦੇ ਨੇ। ਉਹ ਸਾਈਡ ਇਫੈਕਟ ਮੇਰਾ ਉਹ ਦਮ ਜਿਹਾ ਚੜ੍ਹਨ ਲੱਗ ਗਿਆ, ਉਹ ਚੜ੍ਹਦਾ ਬਹੁਤ ਥੋੜ੍ਹਾ ਨਹੀਂ, ਆਦਮੀ ਘਬਰਾ ਜਾਂਦਾ ਦੇਖਣ ਵਾਲਾ, ਪਰ ਮੈਂ ਨਹੀਂ ਘਬਰਾਉਂਦਾ, ਮੈਂ ਕਿਹਾ ਕੋਈ ਗੱਲ ਨਹੀਂ। ਸੋ ਇਸ ਕਰਕੇ ਜਿਹੜਾ ਖਿਆਲ ਹੈ ਨਾ, ਇਹਨੂੰ ਤੁਸੀਂ ਛੱਡ ਦਿਓ,
मैनु महाराज ने हाले जान नहीं देना, उन्होंने काम कराने ने। थोड़ी चिंता ना करो, तो इस तरह तुसी साडे नेत्रा ते चल के आउंदे आ। पहला मैनू समझ रहा आया करे भी नेत्रा ते कि चल के आ जाता, पता ही नहीं लगे भी इहदा अर्थ की है। अखां दे तां पैर रखे पुट जाणगे, ऐ नहीं। उह जदों आउंदा है ना, उह थोड़े ट्रक आए साडी निगाह च आ रहे सी, वो नेत्रा ते चल के आ रहे भी हुण मुरादाबाद पहुंच गए, हुण मुड़ पे इधर लियांदे आ रहे ने भाजे दे। सारिआं दा हुंदा भी सारे सुखी सन नहीं इत्थे पहुंच जाण ते नाम दा लाहा सत्संग दा लाहा खट्टण। सो इस तरह तुसी साडे नेत्रा ते चल के आउंदे हो, होर नालिआं दा मैं बहुत बड़ा एहसान मंद। ਇਹ ਤਕਰੀਬਨ ਇਹਨਾਂ ਦਾ ਕਿਰਾਇਆ ਕਿਰਾਇਆ 70 ਲੱਖ ਰੁਪਈਆ ਲੱਗ ਗਿਆ। ਬੜੀ ਵੱਡੀ ਰਕਮ ਖਰਚ ਗਿਆ ਹੈ, ਫਿਰ ਹੋਰ ਵੀ ਖਰਚ ਕਰਨੇ ਨੇ, ਕਈ ਕਈ ਦਿਨ ਜੌਬ ਛੱਡਣੇ ਨੇ। ਐਂ ਸਮਝ ਲਓ ਵੀ ਹਰ ਬੰਦਾ 1 ਲੱਖ ਰੁਪਈਆ ਖਰਚ ਗਿਆ ਹੈ। ਇਹਨਾਂ ਦਾ ਮੈਂ ਬਹੁਤਾ ਹੀ ਧੰਨਵਾਦ ਕਰਦਾ। ਪਿਆਰ ਦੀ ਗੱਲ ਮੈਂ ਦੱਸਦਾ, ਮੈਂ ਜਦ ਪਹਿਲੀ ਵਾਰੀ ਇੱਥੋਂ ਚੱਲਿਆ ਸਨ ਫਰਾਂਸਿਸਕੋ ਤੋਂ, ਇਹ ਸੰਗਤ ਬਹੁਤ ਬਰਲਾਭ ਕਰਨ ਲੱਗ ਗਈ। ਹਾਲਾਂਕਿ ਮੈਂ ਤਾਂ ਨਵਾਂ ਗਿਆ ਸੀ, ਸੰਤ ਉੱਥੇ ਆਉਂਦੇ ਹੀ ਰਹਿੰਦੇ ਨੇ। ਇੱਕ ਸੰਤ ਗੁਰਦੁਆਰਾ ਖਾਲੀ ਹੁੰਦਾ, ਦੂਆ ਆ ਜਾਂਦਾ, ਦੂਆ ਹੁੰਦਾ ਤੀਆ ਆ ਜਾਂਦਾ। ਗੁਰਦੁਆਰੇ ਭਰੇ ਪਏ ਨੇ ਸੰਤਾਂ ਦੇ, ਗੁਰਦੁਆਰੇ ਭਰੇ ਪਏ ਨੇ ਸੰਤਾਂ ਦੇ। ਇਹ ਬਹੁਤ ਸੰਗਤ ਇਕੱਠੀ ਹੋ ਕੇ ਰੋਣ ਲੱਗ ਗਈ। ਉਹ ਕਸਟਮ ਵਾਲੇ ਦੇਖ ਰਹੇ ਸੀ ਵੀ ਇਹ ਕੀ ਹੋ ਗਿਆ। ਇੱਕ ਬੀਬੀ ਬਹੁਤ ਰੋਵੇ, ਜ਼ਿਆਦਾ ਹੀ ਰੋਵੇ ਉਹ, ਬਾਕੀ ਤਾਂ ਹੌਲੀ ਹੌਲੀ ਰੋਂਦੇ ਸੀ, ਉਹ ਉੱਚੀ ਉੱਚੀ ਰੋਵੇ। ਮੈਂ ਉਸਨੂੰ ਕਿਹਾ, ਮੈਂ ਕਿਹਾ ਬੇਟਾ ਤੂੰ ਇੰਨਾ ਕਿਉਂ ਰੋਂਦੀ ਹੈ, ਵੀ ਤੂੰ ਤਾਂ ਅਮਰੀਕਨ ਹੈ ਤੇ ਆਪਣਾ ਮੇਲ ਹੀ ਹੁਣ ਹੋਇਆ, ਮੇਰੀ ਬੋਲੀ ਵੀ ਨਹੀਂ ਤੇਰੀ ਸਮਝ ਆਉਂਦੀ, ਵੀ ਤੂੰ ਕਿਉਂ ਰੋਂਦੀ ਹੈ। ਉਹਦਾ ਜਵਾਬ ਹੈਰਾਨੀ ਪੈਦਾ ਕਰਨ ਵਾਲਾ ਸੀ। ਕਹਿੰਦੀ ਫਾਦਰ, ਇਹ ਜਿਹੜੇ ਰੋ ਰਹੇ ਨੇ ਇਹਨਾਂ ਦਾ ਸੰਤ ਜਾ ਰਿਹਾ, ਕਈ ਥੋੜ੍ਹੇ ਦਿਨਾਂ ਨੂੰ ਇੱਕ ਸੰਤ ਹੋਰ ਆ ਜਾਣਾ, ਗੁਰਦੁਆਰੇ ਜਾਣ ਗਏ, ਕਹਿ ਤੁਹਾਡੀ ਯਾਦ ਮਧਵ ਪੈ ਜੂ। ਮੈਂ ਕਿਹਾ ਤੂੰ ਬੀਬੀ? ਕਹਿੰਦੀ ਮੇਰਾ ਪਿਤਾ ਰੋ ਰਿਹਾ, ਪਿਤਾ ਜਾ ਰਿਹਾ, ਮੈਨੂੰ ਪਤਾ ਨਹੀਂ ਹੈ ਵੀ ਫੇਰ ਮਿਲਣਾ ਕਿ ਨਹੀਂ। ਕਹਿੰਦੀ ਤੁਸੀਂ ਮੇਰੀ ਜ਼ਿੰਦਗੀ ਬਦਲ ਦਿੱਤੀ। ਸੁਖਵਿੰਦਰ ਸਿੰਘ ਮੈਰਾਲੀਨ ਉਹਨਾਂ ਦਾ ਨਾਂ ਸੀ ਬੀਬੀ ਦਾ, ਉਹ ਇਹਨਾਂ ਦਾ ਕੁਛ ਫਰਕ ਪੈ ਗਿਆ ਸੀ, ਮੇਰੇ ਕਹੇ ਤੇ ਠੀਕ ਹੋ ਗਏ। ਇਹ ਤੁਹਾਡਾ ਘਰ ਵਸਾ ਤਾ ਤੁਸੀਂ, ਤੇ ਮੇਰੇ ਮਾਂ ਬਾਪ ਨਹੀਂ ਸੀ ਵਸਾ ਸਕੇ, ਮੈਨੂੰ ਪੁੱਠੀ ਬਾਤ ਦਿੰਦੇ ਸੀ ਵੀ ਡਾਈਵੋਰਸ ਕਰਦੇ। ਵਕੀਲ ਮੇਰਾ ਕਹਿੰਦਾ ਸੀ ਕਾਗਜ਼ ਨਹੀਂ ਦੇਣੇ, ਇਹ ਬੰਦਾ ਨਹੀਂ ਚੰਗਾ। ਕਹਿੰਦੀ ਪਤਾ ਨਹੀਂ ਤੁਸੀਂ ਕੀ ਜਾਦੂ ਕਰਤਾ ਰਤਵਾੜੇ ਸਾਹਿਬ ਨੂੰ ਜਾ ਕੇ। ਕਹਿੰਦੀ ਇਹ ਤਾਂ ਦੇਵਤਾ ਬਣ ਕੇ ਆਇਆ ਉੱਥੋਂ, ਬਹੁਤ ਮੈਨੂੰ ਪਿਆਰਾ ਲੱਗਦਾ, ਮੇਰੀ ਜ਼ਿੰਦਗੀ ਸਾਰੀ ਤਬਾਹ ਹੁੰਦੀ ਹੁੰਦੀ ਤੁਸੀਂ ਬਚਾਤੀ, ਅਤੇ ਪਿਓ ਤੋਂ ਬਿਨਾਂ ਤਾਂ ਕੋਈ ਬਚਾ ਨਹੀਂ ਸਕਦਾ, ਇਸ ਕਰਕੇ ਫਾਦਰ ਮੈਂ ਰੋਂਦੀ ਹਾਂ ਵੀ ਮੇਰਾ ਫਾਦਰ ਜਾ ਰਿਹਾ। ਮੇਰੇ ਫਾਦਰ ਨੇ ਕਾਹਦਾ ਹੁਣ ਹੈ, ਸਾਲ ਬਾਅਦ, 1.5 ਸਾਲ ਬਾਅਦ, ਸੰਤ ਨੇ ਤਾਂ ਕਹਿੰਦੇ ਆਏ ਜਾਣਾ। ਮੈਨੂੰ ਬੜੀ ਲੱਗੀ ਗੱਲ, ਉਹ ਹੁਣ ਤਾਂ ਨਹੀਂ ਮੈਂ ਭੁੱਲ, ਉਹ ਪਿਆਰ ਦੀ ਬਾਤ ਹੋਇਆ ਕਰਦੀ ਹੈ।
ਉਹਦੇ ਚ ਹੁੰਦੀ ਹੈ ਖਿੱਚ। ਸੋ ਭਜਨ ਕਰਨ ਵਾਸਤੇ ਸਾਰੇ ਉਸ ਖਾਲਾ ਰਸਤਾ ਹੈ। ਨੌ ਤਰ੍ਹਾਂ ਦੀ ਭਗਤੀ ਨੂੰ ਫਲ ਲੱਗਦਾ ਹੁੰਦਾ ਪ੍ਰੇਮ ਦਾ, ਉਹਨੂੰ ਪ੍ਰੇਮਾ ਭਗਤੀ ਕਹਿੰਦੇ ਨੇ। ਜਦ ਪ੍ਰੇਮ ਦਾ ਫਲ ਲੱਗਦਾ ਫਿਰ ਉਹ ਬੰਦਾ ਆਪਣੇ ਜੋਗਾ ਨਹੀਂ ਰਹਿੰਦਾ, ਸੰਸਾਰ ਜੋਗਾ ਹੋ ਜਾਂਦਾ। ਸੰਸਾਰ ਦੀਆਂ ਗੱਲਾਂ ਸੋਚੋ, ਸਾਰਾ ਸੰਸਾਰ ਉਹਦਾ। ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ, ਇਹ ਅਵਸਥਾ ਆ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।